ਹੈ ਸਾਨੂੰ ਫਿਲਹਾਲ ਤਾਂ ਇਹੀ ਕਿਹਾ ਗਿਆ ਕਿ ਤੁਸੀਂ ਪ੍ਰੋਗਰਾਮ ਚੰਗਾ ਬ੍ਰੌਡਕਾਸਟ ਕਰਦੇ ਹੋ। ਜਿਵੇਂ ਕਿ ਹਰ ਇੱਕ ਚੀਜ਼ ਹਰ ਇੱਕ ਲਈ ਨਹੀਂ ਹੁੰਦੀ, ਅਤੇ ਸ਼ਾਇਦ ਸਾਡਾ ਵੀ ਜਿਹੜਾ ਪ੍ਰੋਗਰਾਮ ਹੈ ਉਹ ਹਰ ਇੱਕ ਬੰਦੇ ਲਈ ਨਹੀਂ ਹੈਗਾ। ਇਹ ਪ੍ਰੋਗਰਾਮ ਟਾਰਗੇਟਡ ਹੈਗਾ ਉਹਨਾਂ ਲੋਕਾਂ ਵਾਸਤੇ ਜਿਹੜੇ ਜਾਂ ਤਾਂ ਮਕਾਨ ਖਰੀਦਣਾ ਚਾਹੁੰਦੇ ਆ, ਜਾਂ ਮਕਾਨ ਵੇਚਣਾ ਚਾਹੁੰਦੇ ਆ, ਜਾਂ ਫਿਰ ਉਹ ਸੱਜਣ ਜਿਹੜੇ ਆਪਣੇ ਆਪ ਨੂੰ ਮਾਰਕੀਟ ਦੇ ਨਾਲ ਜੋੜ ਕੇ ਰੱਖਣਾ ਚਾਹੁੰਦੇ ਆ। ਸਟਾਕ ਮਾਰਕੀਟ ਇੱਕ ਅੱਡ ਚੀਜ਼ ਆ, ਹਾਊਸਿੰਗ ਮਾਰਕੀਟ ਇੱਕ ਡਿਫਰੈਂਟ ਚੀਜ਼ ਆ। ਸੋ ਇਹਨਾਂ ਚੀਜ਼ਾਂ ਦਾ ਅੱਡੋ ਅੱਡ ਹਿਸਾਬ ਕਿਤਾਬ ਆ। ਸੋ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ ਜਿਹੜੇ ਅੱਜ ਆਪਣਾ ਜਨਮ ਦਿਨ ਮਨਾ ਰਹੇ ਆ, ਆਪਣੀ ਸਾਲਗਿਰਾ ਮਨਾ ਰਹੇ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਜੀਆਂ 'ਚ, ਉਹਨਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਜਾਂ ਉਹਨਾਂ ਨੇ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਆਪਣੀ ਆਮਦਨ ਨੂੰ ਸੁਰੱਖਿਅਤ ਕਰ ਲਿਆ ਕਿ ਜੇ ਉਹਨਾਂ ਦੀ ਜ਼ਿੰਦਗੀ ਨਾਲ ਕਦੇ ਕੁਝ ਹੋ ਜਾਏ ਤਾਂ ਉਹਨਾਂ ਦੇ ਪਰਿਵਾਰ ਦੇ ਜੀ ਦਰ ਦਰ ਦੀਆਂ ਠੋਕਰਾਂ ਨਾ ਖਾਣ। ਇਹ ਇੱਕ ਬੜੀ ਵੱਡੀ ਸੋਸ਼ਲ ਰਿਸਪੌਂਸਿਬਿਲਿਟੀ ਹੈ ਜਿਹੜੀ ਕਿ ਲੋਕੀ ਕਰਦੇ ਆ, ਪਰ ਸਾਰੇ ਨਹੀਂ ਕਰਦੇ। ਇਹ ਬੜੀ ਅਨਫੋਰਚੂਨੇਟ ਗੱਲ ਹੈ ਕਿ ਕਈ ਬੰਦੇ ਤਾਂ ਇਹਦੇ ਬਾਰੇ ਸੋਚਦੇ ਨਹੀਂ ਗਏ ਕਿ ਯਾਰ ਅਸੀਂ ਇਹ ਕਰੀਏ ਤਾਂ ਕਿਉਂ ਕਰੀਏ, ਠੀਕ ਹੈ। ਪਰ ਜਿਹੜੇ ਕਰਦੇ ਆ ਉਹਨਾਂ ਨੂੰ ਮੈਂ ਬਹੁਤ ਹੀ ਸਿਆਣਾ ਕਹੂੰਗਾ, ਕਿਉਂਕਿ ਇੱਕ ਸੋਸ਼ਲ ਸਿਚੁਏਸ਼ਨ ਹੈ, ਆਪਣੀ ਇੱਕ ਰਿਸਪੌਂਸਿਬਿਲਿਟੀ ਹੈ, ਜਿੱਥੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਫਿਰ ਸਾਡਾ ਪਰਿਵਾਰ ਜਿਹੜਾ ਸਾਡੇ ਨਾਲ ਜੁੜਿਆ ਉਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡੀ ਹੈ। ਕਦੇ ਵੀ ਨਹੀਂ ਤੁਸੀਂ ਚਾਹੋਗੇ ਕਿ ਤੁਹਾਡੇ ਪਰਿਵਾਰ ਦਾ ਕੋਈ ਵੀ ਸ਼ਖਸ ਜਿਹੜਾ ਤੁਹਾਡੇ ਨਾਲ ਕੋਈ ਗੱਲਬਾਤ ਹੋਣ ਦੇ ਬਾਵਜੂਦ ਬਾਅਦ ਕਿਧਰੇ ਹੋਰ ਸੜਕਾਂ ਉੱਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਰਹੇ। ਤੋ ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਪਰਿਵਾਰ ਦੀ ਜੇ ਤੁਸੀਂ ਸੇਫਟੀ ਚਾਹੁੰਦੇ ਹੋ, ਤੁਸੀਂ ਆਪਣੀ ਜਿਹੜੀ ਪਾਲਿਸੀ ਹੈ ਉਹ ਤੁਸੀਂ ਅੱਜ ਹੀ ਲੈ ਕੇ ਰੱਖੋਗੇ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਹਾਨੂੰ ਉਹ ਤਾਉਮਰ ਯਾਦ ਰੱਖਣਗੇ, ਠੀਕ ਹੈ ਨਾ ਜੀ। ਇੱਥੇ ਇੱਕ ਵਾਰੀ ਕਿਸੇ ਰੀਅਲ estate ਵਾਲੇ ਦੀ ਮੌਤ ਹੋਈ, ਕਤਲ ਹੋਇਆ ਐਕਚੁਅਲੀ, ਪਰ ਇਹ ਸੁਣਨ 'ਚ ਆਇਆ ਕਿ ਬਾਅਦ ਦੇ ਵਿੱਚ ਉਹਨਾਂ ਦੇ ਪਰਿਵਾਰ ਕੋਲ ਕੋਈ ਇੰਸ਼ੋਰੈਂਸ ਕਵਰੇਜ ਹੈ ਹੀ ਨਹੀਂ ਸੀ। ਇਹੋ ਜਿਹੇ ਹਾਲਾਤ 'ਚ ਅਸੀਂ ਨਹੀਂ ਚਾਹਾਂਗੇ ਕਿ ਸਾਡੇ ਦਰਸ਼ਕ ਕਦੇ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਉਣ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਸੋ ਇਸ ਕਰਕੇ ਇਸ ਨੂੰ ਬਾਰ-ਬਾਰ ਤਾਕੀਦ ਕਰਦੇ ਰਹਿੰਦੇ ਹਾਂ ਕਿ ਤੁਸੀਂ ਇੰਸ਼ੋਰੈਂਸ ਜਿਹੜੀ ਹੈ ਆਪਣੀ ਅਪਡੇਟ ਕਰਾ ਕੇ ਰੱਖੋ। ਸਾਡੇ ਪ੍ਰੋਗਰਾਮ ਨੂੰ ਕਈ ਸੱਜਣ ਸਪੋਰਟ ਕਰਦੇ ਆ ਜੀ, ਉਹਨਾਂ ਦੇ ਵਿੱਚੋਂ ਅਸੀਂ ਨਾਂ ਲੈਣਾ ਚਾਹਾਂਗੇ ਗੁਰਲੀਨ ਔਜਲਾ ਜੀ ਦਾ। ਫੋਰਵੇ ਇਮੀਗ੍ਰੇਸ਼ਨ ਦੇ ਨਾਲ ਸੰਬੰਧ ਰੱਖਦੇ ਆ। 647 465 8894 647 465 8894। ਇਸ ਤੋਂ ਇਲਾਵਾ ਸਰਬਜੀਤ ਲੁੱਦੜ ਜੀ ਜਿਹੜੇ ਕਿ ਇੰਸ਼ੋਰੈਂਸ ਦਾ ਕੰਮ ਕਰਦੇ ਆ, ਉਹਨਾਂ ਦੀ ਆਪਣੀ ਕੰਪਨੀ ਹੈ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ। ਬਹੁਤ ਹੀ ਪਾਏਦਾਰ ਸਲਾਹਾਂ ਦਿੰਦੇ ਨੇ ਜੀ, ਤੁਹਾਨੂੰ ਬਿਲਕੁਲ ਮਿਸਗਾਈਡ ਨਹੀਂ ਕਰਨਗੇ। ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ 4168793039। ਅੰਮ੍ਰਿਤਪਾਲ ਸੂਰਾ ਜਿਹੜੇ ਕਿ ਐਬਟਸਫੋਰਡ BC ਤੋਂ ਰੀਮੈਕਸ ਕੰਪਨੀ ਦੇ ਨਾਲ ਜੁੜੇ ਹੋਏ ਰਿਐਲਟਰ ਨੇ ਜੀ, ਉਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਪ੍ਰੀ ਕੰਸਟਰਕਸ਼ਨ ਵਾਸਤੇ, ਰੀਸੇਲ ਹੋਮਸ ਵਾਸਤੇ, ਪਰਚੇਜ਼ ਵਾਸਤੇ, ਇਨਵੈਸਟਮੈਂਟ ਵਾਸਤੇ, ਰੈਂਟਲ ਵਾਸਤੇ, ਜਾਂ ਹੋਰ ਕੋਈ ਸਲਾਹ ਲੈਣ ਵਾਸਤੇ ਤੁਸੀਂ ਉਹਨਾਂ ਨੂੰ ਬੇਫਿਕਰ ਹੋ ਕੇ ਕਾਲ ਕਰੋ। ਅਕਬਰ ਵਾਰਿਸ ਸਾਹਿਬ ਜਿਨ੍ਹਾਂ ਦਾ ਫ਼ੋਨ ਨੰਬਰ 416 371 9849 ਹੈ ਜੀ, ਇਹ ਕੈਨੇਡੀਅਨ ਸੇਫਟੀ ਟ੍ਰੇਨਰ ਦੀ ਕੰਪਨੀ ਚਲਾਉਂਦੇ ਆ, ਜਿਹਦਾ ਕੰਮ ਹੈਗਾ ਡਰਾਈਵਰਾਂ ਨੂੰ ਅਤੇ ਫਲੀਟ ਓਨਰ ਦੇ ਡਰਾਈਵਰਾਂ ਨੂੰ ਟ੍ਰੇਨਿੰਗ ਦੇਣਾ। ਜੇ ਤੁਹਾਡੀ ਗੱਡੀ ਕਿਧਰੇ ਸਟਕ ਹੋ ਗਈ ਹੈ, ਸਕੇਲ 'ਤੇ ਪੁੱਲ ਕੀਤੀ ਗਈ ਹੈ, ਤਾਂ ਇਹ ਤੁਹਾਡੀ ਗੱਡੀ ਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਆ ਉਹਨੂੰ ਪੂਰਾ ਕਰਕੇ ਤੇ ਇਹ ਤੁਹਾਨੂੰ ਬਾਹਰ ਲੈ ਕੇ ਆਉਂਦੇ ਆ। ਸੋ ਉਮੀਦ ਹੈ ਕਿ ਤੁਸੀਂ ਸਾਡੇ ਪ੍ਰੋਗਰਾਮ 'ਚ ਪੂਰਾ ਸਪੋਰਟ ਰੱਖੋਗੇ। ਇਸ ਐਤਵਾਰ ਨੂੰ, ਮਤਲਬ ਅੱਜ ਹੀ ਦੀ ਗੱਲ ਹੈ ਜੀ, ਠੀਕ ਹੈ ਨਾ ਜੀ, ਅਤੇ ਘੜੀਆਂ ਜਿਹੜੀਆਂ ਨੇ 1 ਘੰਟਾ ਅਰਲੀ ਹੋ ਜਾਣੀਆਂ। ਮਤਲਬ ਇਹ ਹੈ ਕਿ ਤੁਸੀਂ ਹੁਣ ਥੋੜ੍ਹਾ ਜਿਹਾ
ਆਪਣਾ ਪਹਿਲਾਂ ਉੱਠੋਗੇ, 5 ਦੀ ਬਜਾਏ 4 ਹੋ ਜਾਣੇ ਆ। ਇਹ ਜਿਹੜਾ ਡੇ ਟਾਈਮ ਹੈਗਾ ਇਹ ਲੋਕਾਂ ਨੂੰ ਇਸ ਲਈ ਦਿੱਤਾ ਗਿਆ ਕਿ ਤੁਹਾਨੂੰ ਇੱਕ ਐਕਸਟਰਾ ਆਵਰ ਡੇ ਲਾਈਟ ਦਾ ਮਿਲ ਜਾਵੇ ਐਂਡ ਆਫ ਦਾ ਡੇ, ਕਿਉਂਕਿ ਹੁਣ ਦਿਨ ਜਿਹੜੇ ਆ ਛੋਟੇ ਹੋ ਜਾਣੇ ਆ, ਰਾਤਾਂ ਹੋ ਜਾਣੀਆਂ ਲੰਬੀਆਂ। ਇਸ ਕਰਕੇ ਥੋੜ੍ਹਾ ਜਿਹਾ ਦਿਨ ਨੂੰ ਪਿੱਛੇ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਕਿਉਂਕਿ ਡਾਰਕਨੈਸ ਜਿਹੜੀ ਆ ਅਰਲੀ ਆ ਜਾਣੀ ਆ। ਮਿਸਿਸਾਗਾ ਵਰਗੇ ਜਿਹੜੇ ਸ਼ਹਿਰ ਹੈਗੇ ਆ ਉਹਨਾਂ ਦੀ ਜਿਹੜੀ ਪੁਲਿਸ ਮਹਿਕਮਾ ਹੈ ਉਹ ਡਰਾਈਵਰਾਂ ਨੂੰ ਤਾਕੀਦ ਕਰ ਰਿਹਾ, ਭਾਈ ਜਦੋਂ ਡੇ ਲਾਈਟ ਟਾਈਮ ਚੇਂਜ ਹੁੰਦੇ ਆ ਤੇ ਐਕਸੀਡੈਂਟ ਵੀ ਜਿਹੜੇ ਆ ਉਹ ਵੱਧ ਜਾਂਦੇ ਆ। ਠੀਕ ਹੈ, ਇਸ ਕਰਕੇ ਉਹਦੇ ਨਾਲ ਹੈਲਥ ਕੰਪਲਿਕੇਸ਼ਨ ਵੀ ਹੁੰਦੀਆਂ ਐਕਚੁਅਲੀ, ਕਿਉਂਕਿ ਲੋਕਾਂ ਨੂੰ ਹੈਡੇਕਸ ਹੋ ਸਕਦੇ ਆ, ਹਾਰਟ ਪ੍ਰੋਬਲਮ ਹੋ ਸਕਦੀਆਂ, ਕਿਉਂਕਿ ਸੀਜ਼ਨਲ ਟਾਈਮ ਚੇਂਜ ਆ। ਅਤੇ ਟੋਰਾਂਟੋ ਬੇਸਡ ਵੈਟਰਨਰੀ ਬਿਹੇਵੀਅਰਿਸਟ ਜਿਹੜੇ ਹੈਗੇ ਆ ਕੈਰਨ ਵਾਨ, ਉਹ ਕਹਿੰਦੇ ਆ ਸਾਡੇ ਜਾਨਵਰਾਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੁੰਦਾ ਕਿ ਭਾਈ ਟਾਈਮ ਜਿਹੜਾ ਬਦਲ ਗਿਆ, ਕੋਈ ਨਾ ਕੋਈ ਗੜਬੜ ਹੋ ਗਈ ਆ। ਸੋ ਇਸ ਲਈ ਆਪਣੇ ਜਿਹੜੇ ਰੂਟੀਨ ਹੈਗੇ ਆ 10-15 ਮਿੰਟ ਡੇਲੀ ਤੁਸੀਂ ਉਹਨਾਂ ਨੂੰ ਸਟ੍ਰੈਚ ਕਰਦੇ ਰਹੋ। ਪਰ ਹੁਣ ਤਾਂ ਗੱਲ ਹੈ ਕਿ ਟਾਈਮ 'ਤੇ ਅੱਜ ਆਪਣਾ ਚੇਂਜ ਹੋ ਹੀ ਜਾਣਾ ਇਸ ਸੰਡੇ ਨੂੰ। ਐਕਸੀਡੈਂਟ ਦੀ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ ਉਹਦੇ ਬਾਰੇ ਸਾਡੇ ਕੋਲ ਇੱਕ ਖਬਰ ਹੈਗੀ ਹੈ। ਕਹਿੰਦੇ ਜੀ ਜਿਹੜੀਆਂ ਪੈਡਿਸਟਰੀਅਨ ਡੈਥਸ ਹੁੰਦੀਆਂ ਔਨ ਆਰਟੀਰੀਅਲ ਰੋਡ ਔਰ ਰੋਡਸ ਵਿਦ ਵਾਈਡ ਸਟਰੀਟਸ ਵਿਦ ਅ ਵਾਈਡ ਵੋਲਿਊਮ ਆਫ ਟ੍ਰੈਫਿਕ ਅਕੋਰਡਿੰਗ ਟੂ police are asking drivers, cyclists and pedestrians to remain extra vigilant as they travel through the city, particularly at crosswalks. Daylight saving time ਜਿਹੜਾ 2 ਵਜੇ ਸੰਡੇ ਨੂੰ ਸਵੇਰੇ ਇਹ ਖਤਮ ਹੋ ਜਾਣਾ ਟੈਕਨੀਕਲੀ। ਸੋ ਘੜੀਆਂ 1 ਘੰਟਾ ਪਿੱਛੇ ਸਾਡੀਆਂ ਆ ਜਾਣੀਆਂ ਤੇ ਮੋਸਟ ਡਿਜੀਟਲ ਡਿਵਾਈਸਿਸ ਐਂਡ ਸਮ ਐਪਲਾਇੰਸਿਸ ਕਲੌਕਸ ਵਿਲ ਡੂ ਦਿਸ ਆਟੋਮੈਟਿਕਲੀ। ਸੁੱਤੇ ਨਾ ਰਹਿ ਜਾਓ ਕਿ ਤੁਹਾਡੀ ਘੜੀ ਕੇ 7 ਵਜੇ ਆ, ਤੁਸੀਂ ਕਹੋ ਹਲੇ 7 ਵਜੇ, ਪਰ 1 ਘੰਟਾ ਪਹਿਲਾਂ ਵੱਜ ਚੁੱਕੇ ਆ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ, ਕਿਧਰੇ ਭੁਲੇਖੇ 'ਚ ਨਾ ਰਹਿ ਜਾਣਾ। ਇਹ ਵੀ ਇੱਕ ਨਵਾਂ ਤਮਾਸ਼ਾ ਹੀ ਹੈ। ਪਤਾ ਨਹੀਂ ਡੇ ਲਾਈਟ ਸੇਵਿੰਗ ਟਾਈਮ ਇਹ ਕਿਉਂ ਸਾਡੇ ਇੱਥੇ ਥੋਪਿਆ ਜਾਂਦਾ। ਉਹ ਕਹਿੰਦੇ ਜੀ ਨਾਰਥ ਯਾਰਕ ਦੇ ਵਿੱਚ ਇੱਕ ਫਾਇਰ ਫਾਈਟਰ ਅੱਗ ਬੁਝਾਉਣ ਦੀ ਯਤਨ ਦੇ ਵਿੱਚ ਜ਼ਖਮੀ ਹੋ ਗਏ ਹੈ ਜੀ। ਅਤੇ ਰੈਜ਼ੀਡੈਂਸ਼ੀਅਲ ਫਾਇਰ ਸੀਗੀ ਨਾਰਥ ਯਾਰਕ 'ਚ, ਅਤੇ ਉਹਨਾਂ ਦਾ ਉੱਥੇ ਥੋੜ੍ਹਾ ਜਿਹਾ ਉਹਨਾਂ ਨੂੰ ਸੇਕ ਲੱਗ ਗਿਆ। ਤੁਸੀਂ ਦੇਖ ਲਓ ਕਿ ਇਹ ਫਾਇਰ ਫਾਈਟਰ ਕਿੰਨਾ ਕੰਮ ਕਰਦੇ ਆ, ਇਹਨਾਂ ਨੂੰ ਸਲੂਟ ਮਾਰਨਾ ਬਣਦਾ ਜੀ। ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਕੇ ਤੁਹਾਡੀਆਂ ਜ਼ਿੰਦਗੀਆਂ ਨੂੰ ਇਹ ਬਚਾਉਂਦੇ ਆ। ਜੇ ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਆਪ ਹੀ ਗੌਰ ਕਰ ਲਈਏ ਕਿ ਅਸੀਂ ਫਾਇਰ ਅਲਾਰਮ ਚੈੱਕ ਕਰ ਲਈਏ, ਸੌਣ ਤੋਂ ਪਹਿਲਾਂ ਅਸੀਂ ਇਹ ਦੇਖ ਲਈਏ ਕਿ ਸਾਡੇ ਗੈਸ ਦੇ ਚੁੱਲ੍ਹੇ ਜਾਂ ਇਲੈਕਟ੍ਰਿਕ ਸਟੋਵ ਜਿਹੜੇ ਖੁੱਲ੍ਹੇ ਤਾਂ ਨਹੀਂ ਕਿਧਰੇ ਰਹਿ ਗਏ, ਉਹ ਬੰਦ ਹੈਗੇ ਆ, ਉਹ ਵੀ ਚੈੱਕ ਕਰ ਲਈਏ। ਅਤੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਲੋਕਾਂ ਦੀ ਜਾਨ ਜਿਹੜੀ ਆ ਉਹ ਬਚਾ ਸਕਦੀਆਂ। ਅਤੇ ਇਹ ਵੀ ਇੱਕ ਸਾਨੂੰ ਖਬਰ ਸੁਣਨ 'ਚ ਆਈ ਹੈ ਕਿ ਇੱਕ ਇਨਸਾਨ ਨੂੰ, ਇੱਕ ਬੰਦੇ ਨੂੰ ਚਾਰਜ ਕੀਤਾ ਗਿਆ ਸੀਗਾ ਕਿ ਵਿਦ ਇਨਡਿਗਨਿਟੀ ਟੂ ਏ ਹਿਊਮਨ ਬਾਡੀ ਓਵਰ ਦਾ ਸਮਰ ਇਨ ਕਨੈਕਸ਼ਨ ਵਿਦ ਡੈਥ ਆਫ ਏ ਟੋਰਾਂਟੋ ਫਿਲਮ ਮੇਕਰ। ਉਹਨਾਂ ਨੂੰ 2nd ਡਿਗਰੀ ਮਰਡਰ ਓਫੈਂਸ ਦੇ ਉੱਤੇ ਚਾਰਜ ਕਰ ਦਿੱਤਾ ਗਿਆ ਜੀ। 53 ਸਾਲ ਦੇ ਉਹ ਜਿਹੜੇ ਉਮਰ ਦੇ ਬੰਦੇ ਹੈਗੇ ਆ, ਰਿਆਜ਼ ਹਬੀਬ, ਇਹਨਾਂ ਨੂੰ ਮਤਲਬ ਸਿਟੀ ਦੇ ਲਿਬਰਟੀ ਵਿਲੇਜ ਨੇਬਰਹੁੱਡ ਦੇ ਵਿੱਚ ਮ੍ਰਿਤ ਪਾਇਆ ਗਿਆ ਸੀਗਾ 8 ਜੂਨ ਨੂੰ। ਅਤੇ ਮਤਲਬ 1 ਦਿਨ ਪਹਿਲਾਂ ਇਹਨਾਂ ਦੀ ਰਿਪੋਰਟ ਲਿਖਾਈ ਸੀ ਕਿ ਗਵਾਚ ਗਏ ਨੇ। ਅਗਲੇ ਦਿਨ ਇਹਨਾਂ ਦੀ ਬੋਡੀ ਜਿਹੜੀ ਆ ਉਹ ਮਿਲੀ ਸੀਗੀ ਕਿਸੇ ਟਾਊਨ ਹਾਊਸ ਕੰਪਲੈਕਸ ਦੇ ਕੰਪੈਕਟਰ ਦੇ ਵਿੱਚ, ਜਿਹੜਾ ਉਹ ਕੂੜੇ ਵਗੈਰਾ ਨੂੰ ਇਕੱਠਾ ਕਰਦੇ ਆ। ਉੱਥੇ ਇਹਨਾਂ ਦੀ ਬੋਡੀ ਕੰਪੈਕਟਰ 'ਚ ਮਿਲੀ ਸੀਗੀ। ਅਤੇ ਉਸ ਵੇਲੇ ਕਹਿੰਦੇ ਆ ਕਿ ਜਦੋਂ ਉਹਨਾਂ ਦੀ ਮੌਤ ਹੋਈ ਹੈ, ਹਬੀਬ ਸਾਹਿਬ ਕੋਈ ਪੋਸਟ ਪ੍ਰੋਡਕਸ਼ਨ ਫਿਨਿਸ਼ ਕਰ ਰਹੇ ਸੀ ਔਨ ਹਿਜ਼ ਫਸਟ ਫੀਚਰ ਫਿਲਮ ਐਜ਼ ਅ ਰਾਈਟਰ ਐਂਡ ਡਾਇਰੈਕਟਰ ਔਨ ਫੈਟ ਲੇਡੀ ਸ੍ਰੀਰਾਸ਼ਾ ਦ ਕੈਨੇਡੀਅਨ ਫਿਲਮ ਸੈਂਟਰ ਸੈਟ। ਸੋ ਉਸ ਬੰਦੇ ਨੂੰ ਜਿਹੜਾ ਚਾਰਜ ਕਰ ਲਿੱਤਾ ਗਿਆ ਜੀ। ਦੇਖਦੇ ਹਾਂ ਕਿ ਕਾਨੂੰਨ ਕਿਹੜੀ ਕਰਵਟ ਬਦਲਦਾ। ਵੱਡੀ ਗੱਲ ਇਹ ਹੈ ਜੀ ਕਿ ਮੌਰਗੇਜ ਦੇ ਬਾਰੇ ਇਹ ਖਬਰ ਆਈ ਆ ਕਿ ਹੋ ਸਕਦਾ ਕਿ ਜਿਹੜੇ ਮੌਰਗੇਜ ਦੇ ਰੇਟ ਆ ਅਗਲੇ ਹਫ਼ਤੇ ਡਿੱਗ ਜਾਣ। ਇਹ ਚੰਗੀ ਖਬਰ ਹੈ ਜੀ ਮੇਰੇ ਹਿਸਾਬ ਨਾਲ ਕਿ ਮੌਰਗੇਜ ਰੇਟ ਜਿਹੜੇ ਆ ਅਗਲੇ ਹਫ਼ਤੇ ਡਿੱਗ ਜਾਣ ਦੀ ਪੂਰੀ ਉਮੀਦ ਕੀਤੀ ਜਾ ਰਹੀ ਹੈ।
ਕਿਉਂਕਿ ਜਿਹੜੇ ਬੌਂਡ ਦੇ ਰੇਟ ਹੈਗੇ ਆ ਉਹ ਡ੍ਰੌਪ ਹੋ ਗਏ ਆ। ਬੌਂਡ ਦੇ ਰੇਟ ਜਦੋਂ ਡ੍ਰੌਪ ਹੁੰਦੇ ਆ ਤੇ ਉਦੋਂ ਫਿਕਸ ਰੇਟ ਦੇ ਉੱਤੇ ਅਸਰ ਪੈਂਦਾ। ਪਿੱਛੇ ਜੇ ਤੁਹਾਨੂੰ ਯਾਦ ਹੋਣਾ ਕਿ ਇਹ ਬੌਂਡ ਦੇ ਰੇਟ ਜਿਹੜੇ ਆ ਲਗਾਤਾਰ ਉੱਪਰ ਜਾਂਦੇ ਰਹੇ ਆ ਤੇ ਹੁਣ ਇਹ ਕਹਿੰਦੇ ਟਾਈਮ ਇਹੋ ਜਿਹਾ ਆ ਗਿਆ ਕਿ ਇਹ ਥੋੜ੍ਹਾ ਜਿਹਾ ਹੁਣ ਥੱਲੇ ਜਾਣਗੇ। ਸੋ mortgage shoppers and those with upcoming renewals may see some rate relief next week thanks to a steep drop in bond yield। ਇਸ ਹਫ਼ਤੇ ਇਕੱਲੇ ਹੀ ਕਹਿੰਦੇ ਜਿਹੜਾ 5 ਸਾਲ ਦਾ ਗਵਰਨਮੈਂਟ ਆਫ ਕੈਨੇਡਾ ਬੌਂਡ ਹੈਗਾ ਉਹ 30 ਬੇਸਿਸ ਪੁਆਇੰਟ ਸਲਾਈਡ ਕਰ ਰਿਹਾ ਜੀ। 30 ਬੇਸਿਸ ਪੁਆਇੰਟ ਸਲਾਈਡ ਕਰੇਗਾ ਜੀ ਇਸ ਵੇਲੇ ਜਿਹੜਾ ਬੌਂਡ ਹੈਗਾ 5 ਈਅਰ ਬੌਂਡ। ਜੇ ਇਹ ਗੱਲ ਸਹੀ ਹੈ ਤੇ ਫਿਰ ਤਾਂ ਗੱਲ ਅਸੀਂ ਇਹ ਕਹਿ ਸਕਦੇ ਹਾਂ ਤੁਹਾਨੂੰ ਕਿ ਰੇਟ ਦੇ ਉੱਤੇ ਇੱਕਦਮ ਜਿਹੜਾ ਝਟਕਾ ਪੈਣ ਵਾਲਾ ਵਿਚ ਇਜ਼ ਏ ਵੈਰੀ ਗੁੱਡ ਨਿਊਜ਼ ਜੀ। ਜੋ ਰੇਟ ਡਿੱਗਦੇ ਆ ਆਪਣੇ ਬੌਂਡਾਂ ਦੀ ਯੀਲਡ ਡਿੱਗਦੀ ਹੈ ਤੇ ਫਿਕਸ ਰੇਟ ਡਿੱਗਦੇ 30 ਬੇਸਿਸ ਪੁਆਇੰਟ ਡਿੱਗਣ ਦਾ ਚਾਂਸ ਇਸ ਵਕਤ ਹੈਗਾ। ਉਹ ਕਹਿੰਦੇ ਆ ਕਿ ਡਿੱਗ ਕੇ ਇਹ 3.79% ਤੇ ਆ ਜਾਏਗਾ। 30% ਸਲਾਈਡ ਕਰਕੇ ਇਹ ਡਿੱਗ ਕੇ ਥੱਲੇ ਆਊਗਾ ਜੀ 3.79। ਹੁਣ ਕਹਿੰਦੇ ਆ ਕਿ ਇਸ ਵਕਤ 60 ਬੇਸਿਸ ਪੁਆਇੰਟ ਡਾਊਨ ਆ ਔਰ 0.6% ਡਾਊਨ ਆ। ਜਿਹੜਾ ਰੈਕੋਰਡ ਹਾਈ ਸੀਗਾ 4.42% ਜਿਹੜਾ ਅਕਤੂਬਰ ਦੇ ਸਟਾਰਟ ਦੇ ਵਿੱਚ ਦਰਜ ਕੀਤਾ ਗਿਆ ਸੀਗਾ। ਤੋ ਜਿਹੜੇ ਰੇਟ ਵਾਚ ਲੋਕੀ ਕਰ ਰਹੇ ਆ ਉਹਨਾਂ ਨੇ ਇਹਦੇ ਬਾਰੇ ਗੱਲਬਾਤ ਇਹੀ ਕੀਤੀ ਆ ਕਿ ਭਾਈ ਇਹ ਇੱਕ ਚੰਗੀ ਡਿਵੈਲਪਮੈਂਟ ਹੈਗੀ ਆ। ਤੋ ਰੇਟ ਜਿਹੜਾ ਹੈਗਾ ਉਹ ਜਿਹੜਾ ਡਿੱਗਣ ਵਾਲਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਅੱਗੇ ਇੱਕ ਜਿਹੜਾ ਇਹਦਾ ਗ੍ਰਾਫਿਕ ਹੈਗਾ ਉਹ ਰੱਖ ਦਿੱਤਾ ਜਾਏ ਤਾਂ ਕਿ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਬਿਹਤਰ ਇਨਸਾਈਟ ਉਹਦੀ ਦੇ ਸਕੀਏ। ਉਸੇ ਕਰਕੇ ਥੋੜ੍ਹਾ ਜਿਹਾ ਅਸੀਂ ਪਾਜ਼ ਲਿਆ ਤੁਹਾਡੇ ਨਾਲ। ਤੋ ਇਹ ਇੱਕ ਜਿਹੜੀ ਆ ਅਸੀਂ ਕਹਾਂਗੇ ਕਿ ਬੜੀ ਵਧੀਆ ਗੱਲ ਹੋਈ ਹੈ ਕਿ ਜਿਹੜੇ ਰੇਟ ਡਿੱਗਣ ਦੀ ਜਿਹੜੀ ਖਬਰ ਆ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਆ। ਤੋ ਆਈ ਹੋਪ ਯੂ ਵਿਲ ਲਾਈਕ ਦਿਸ ਨਿਊਜ਼ ਰਾਈਟ। ਇਹ ਤਾਂ ਇਹ ਕਰਨ ਵਾਲੀ ਗੱਲ ਆ ਯਾਰ ਕਮਾਲ ਹੋ ਗਿਆ। ਰੇਟ ਜਿਹੜੀ ਆ ਹੁਣ ਥੱਲੇ ਡਿੱਗਣ ਲੱਗਿਆ। ਇਸ ਤੋਂ ਚੰਗੀ ਗੱਲ ਸਾਡੇ ਵਾਸਤੇ ਤਾਂ ਕੋਈ ਹੋਰ ਹੋ ਹੀ ਨਹੀਂ ਸਕਦੀ ਕਿਉਂਕਿ ਇਸ ਤੋਂ ਉੱਪਰ ਅਸੀਂ ਕੀ ਮੰਗ ਸਕਦੇ ਹਾਂ। ਹੋਰ ਕੀ ਮੰਗਾ ਰੱਬ ਤੋਂ ਮੈਂ ਹਾਂਜੀ। ਤੋ ਇਹ ਤੁਹਾਡੇ ਸਾਹਮਣੇ ਇੱਕ ਅਸੀਂ ਜ਼ਬਰਦਸਤ ਖਬਰ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਸਾਡੇ ਕੋਲੋਂ ਡਰਾਮੇਬਾਜ਼ੀ ਜਿੰਨੀ ਹੈਗੀ ਨਹੀਂ ਤਾਂ ਅਸੀਂ ਤੁਹਾਡੇ ਨਾਲ ਨਾ ਕਰਕੇ ਉਹ ਨਿਊਜ਼ ਆਈਟਮ ਜਿਹੜੀ ਆ ਉਹ ਸ਼ੇਅਰ ਕਰ ਸਕਦੇ ਪਰ ਅਨਫੋਰਚੂਨੇਟਲੀ ਨਹੀਂ ਕੀਤਾ ਜਾ ਸਕਦਾ। ਤੋ ਇਹ ਤੁਹਾਡੇ ਅੱਗੇ ਇਹ ਫੋਟੋ ਲਾਣੀ ਚਾਹਾਂਗੇ ਇਸ ਵਕਤ ਜਿਹਦੇ 'ਚ ਕਿ ਤੁਸੀਂ ਦੇਖ ਸਕਦੇ ਹੋ ਗਵਰਨਮੈਂਟ ਆਫ ਕੈਨੇਡਾ ਦੇ 5 ਸਾਲ ਦੇ ਜਿਹੜੇ ਬੌਂਡ ਹੈਗੇ ਆ ਉਹ ਥੱਲੇ ਨੂੰ ਜਾ ਰਹੇ ਆ ਇਸ ਵਕਤ। ਤੁਸੀਂ ਦਾ ਗ੍ਰਾਫ ਦੇਖ ਰਹੇ ਹੋ। ਹੁਣ ਜਿਹੜੇ ਰੇਟ ਵਾਚਰਸ ਕਹਿੰਦੇ ਆ ਕਿ ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਅਗਲੇ ਹਫ਼ਤੇ ਜਿਨ੍ਹਾਂ ਦੀਆਂ ਮੌਰਗੇਜਾਂ ਰੀਨਿਊ ਹੋਣਗੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਜ਼ਰੂਰ ਆਏਗਾ। ਤੇ ਪਰ ਉਹ ਕਹਿੰਦੇ ਆ ਕਿ ਇੰਨਾ ਐਕਸਪੈਕਟ ਵੀ ਨਾ ਕਰਿਓ ਕਿ ਜੋ ਯੀਲਡ ਜਿੰਨੀ ਡਿੱਗੀ ਹੈ ਉਹਦੇ ਜਿੰਨਾ ਰੇਟ ਥੱਲੇ ਡਿੱਗ ਜੇ ਇਹ ਨਹੀਂ ਕਹਿੰਦੇ ਹੋਣ ਵਾਲਾ। ਡਿੱਗੂਗਾ ਜ਼ਰੂਰ ਪਰ ਇੰਨਾ ਨਹੀਂ ਡਿੱਗੂਗਾ ਕਿ ਤੁਸੀਂ ਇਹ ਸੋਚੋ ਕਿ ਭਾਈ ਪਤਾ ਨਹੀਂ ਕਿੰਨਾ ਜ਼ਿਆਦਾ ਫਰਕ ਪੈ ਗਿਆ। ਸੋ ਬੇਸਿਕਲੀ 19-21 ਦਾ ਫਰਕ ਪੈ ਸਕਦਾ। ਕਹਿੰਦੇ ਆ ਕਿ ਜਿਹੜੇ ਰੇਟਸ ਜਿਹੜੇ ਹੈਗੇ ਆ ਉਹ ਕਹਿੰਦੇ ਆ ਜਦੋਂ ਉੱਪਰ ਜਾਂਦੇ ਆ ਤਾਂ ਐਲੀਵੇਟਰ ਲੈ ਕੇ ਜਾਂਦੇ ਆ। ਠੀਕ ਹੈ, ਜਦੋਂ ਉੱਪਰ ਨੂੰ ਜਾਂਦੇ ਆ ਤਾਂ ਐਲੀਵੇਟਰ ਹੁੰਦਾ ਨਾ ਜਿਹੜੀ ਖੜ੍ਹ ਜੇ ਤਾਂ ਬੁਰ ਦੇ ਉੱਪਰ ਚੱਲ ਜਾਂਦੀ ਹੈ ਉਹਦੇ 'ਤੇ ਜਾਂਦੇ ਆ ਜਾਂ ਕਹਿ ਲਓ ਲਿਫਟ 'ਤੇ ਜਾਂਦੇ ਆ। ਅਤੇ ਜਦੋਂ ਆਪਣਾ ਥੱਲੇ ਡਿੱਗਦੇ ਆ ਤਾਂ ਇਹ ਪੌੜੀਆਂ ਲੈ ਕੇ ਥੱਲੇ ਡਿੱਗਦੇ ਆ ਇੱਕ ਸਟੈਪ ਡਿੱਗਦੇ ਆ। ਸੋ ਇਹ ਬੜੀ ਚੰਗੀ ਸੇਇੰਗ ਹੈਗੀ ਹੈ ਜੀ। ਉਹ ਕਹਿੰਦੇ ਜੋ ਰੇਟ ਉੱਪਰ ਜਾਂਦੇ ਆ ਤਾਂ ਲਿਫਟ 'ਚ ਜਾਂਦੇ ਆ, ਜਦੋਂ ਥੱਲੇ ਆਉਂਦੇ ਆ ਤਾਂ ਪੌੜੀਆਂ 'ਤੇ ਆਉਂਦੇ ਆ। ਜਿਹੜੇ ਅਗਲੇ ਹਫ਼ਤੇ ਤੋਂ ਰੇਟ ਜਿਹੜੇ ਆ ਡਿੱਗਣੇ ਸ਼ੁਰੂ ਹੋ ਜਾਣਗੇ ਫਰੋਮ 20 ਤੋਂ ਲੈ ਕੇ 40 ਪੁਆਇੰਟਸ ਤੱਕ। 20 ਤੋਂ 40 ਪੁਆਇੰਟ ਤੱਕ ਜਿਹੜੇ ਆ ਰੇਟ ਡਿੱਗਣੇ ਸ਼ੁਰੂ ਹੋ ਸਕਦੇ ਆ ਓਵਰ ਦਾ ਨੈਕਸਟ 2 ਵੀਕਸ। ਸੋ ਜੇ ਤੁਹਾਡੀਆਂ ਮੌਰਗੇਜਾਂ ਇਸ ਸਮੇਂ ਦੌਰਾਨ ਆ ਰਹੀਆਂ ਨੇ ਰਿਨਿਵਲ ਵਾਸਤੇ ਤੇ ਸਮਝ ਲਓ ਕਿ ਜੇ ਤੁਹਾਡੇ ਲੈਂਡਰ ਨੇ ਤੁਹਾਨੂੰ ਨਵਾਂ ਰੇਟ ਦੇਤਾ ਤੇ ਤੁਸੀਂ ਫਿਰ ਸੀਟੀਆਂ ਮਾਰਦੇ ਹੀ। ਜਿਹੜੇ ਸਾਨੂੰ ਕਈ ਲੋਕਾਂ ਦੇ ਆਪਣੇ ਪ੍ਰੋਗਰਾਮ ਵਾਸਤੇ
and those with upcoming renewals may see some rate relief next week thanks to a steep drop in bond yield. ਇਸ ਹਫਤੇ ਇਕੱਲੇ ਹੀ ਕਹਿੰਦੇ ਜਿਹੜਾ 5 ਸਾਲ ਦਾ ਗਵਰਨਮੈਂਟ ਆਫ ਕੈਨੇਡਾ ਬੌਂਡ ਹੈਗਾ ਉਹ 30 ਬੇਸਿਸ ਪੁਆਇੰਟ ਸਲਾਈਡ ਕਰ ਰਿਹਾ ਜੀ। 30 ਬੇਸਿਸ ਪੁਆਇੰਟ ਸਲਾਈਡ ਕਰੇਗਾ ਜੀ ਇਸ ਵੇਲੇ ਜਿਹੜਾ ਬੌਂਡ ਹੈਗਾ 5 ਈਅਰ ਬੌਂਡ। ਜੇ ਇਹ ਗੱਲ ਸਹੀ ਹੈ ਤੇ ਫਿਰ ਤਾਂ ਗੱਲ ਅਸੀਂ ਇਹ ਕਹਿ ਸਕਦੇ ਹਾਂ ਤੁਹਾਨੂੰ ਕਿ ਰੇਟ ਦੇ ਉੱਤੇ ਇੱਕਦਮ ਜਿਹੜਾ ਝਟਕਾ ਪੈਣ ਵਾਲਾ, ਵਿਚ ਇਜ਼ ਏ ਵੈਰੀ ਗੁੱਡ ਨਿਊਜ਼ ਜੀ। ਜੋ ਰੇਟ ਡਿੱਗਦੇ ਆ ਆਪਣੇ ਬੌਂਡਾਂ ਦੀ ਯੀਲਡ ਡਿੱਗਦੀ ਹੈ ਤੇ ਫਿਕਸ ਰੇਟ ਡਿੱਗਦੇ 30 ਬੇਸਿਸ ਪੁਆਇੰਟ ਡਿੱਗਣ ਦਾ ਚਾਂਸ ਇਸ ਵਕਤ ਹੈਗਾ। ਉਹ ਕਹਿੰਦੇ ਆ ਕਿ ਡਿੱਗ ਕੇ ਇਹ 3.79% ਤੇ ਆ ਜਾਏਗਾ। 30% ਸਲਾਈਡ ਕਰਕੇ ਇਹ ਡਿੱਗ ਕੇ ਥੱਲੇ ਆਊਗਾ ਜੀ 3.79। ਹੁਣ ਕਹਿੰਦੇ ਆ ਕਿ ਇਸ ਵਕਤ 60 ਬੇਸਿਸ ਪੁਆਇੰਟ ਡਾਊਨ ਆ ਔਰ 0.6% ਡਾਊਨ ਆ। ਜਿਹੜਾ ਰੈਕੋਰਡ ਹਾਈ ਸੀਗਾ 4.42% ਜਿਹੜਾ ਅਕਤੂਬਰ ਦੇ ਸਟਾਰਟ ਦੇ ਵਿੱਚ ਦਰਜ ਕੀਤਾ ਗਿਆ ਸੀਗਾ। ਤੋ ਜਿਹੜੇ ਰੇਟ ਵਾਚ ਲੋਕੀ ਕਰ ਰਹੇ ਆ ਉਹਨਾਂ ਨੇ ਇਹਦੇ ਬਾਰੇ ਗੱਲਬਾਤ ਇਹੀ ਕੀਤੀ ਆ ਕਿ ਭਾਈ ਇਹ ਇੱਕ ਚੰਗੀ ਡਿਵੈਲਪਮੈਂਟ ਹੈਗੀ ਆ। ਤੋ ਰੇਟ ਜਿਹੜਾ ਹੈਗਾ ਉਹ ਜਿਹੜਾ ਡਿੱਗਣ ਵਾਲਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਅੱਗੇ ਇੱਕ ਜਿਹੜਾ ਇਹਦਾ ਗ੍ਰਾਫਿਕ ਹੈਗਾ ਉਹ ਰੱਖ ਦਿੱਤਾ ਜਾਏ ਤਾਂ ਕਿ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਬਿਹਤਰ ਇਨਸਾਈਟ ਉਹਦੀ ਦੇ ਸਕੀਏ। ਉਸੇ ਕਰਕੇ ਥੋੜ੍ਹਾ ਜਿਹਾ ਅਸੀਂ ਪਾਜ਼ ਲਿਆ ਤੁਹਾਡੇ ਨਾਲ। ਤੋ ਇਹ ਇੱਕ ਜਿਹੜੀ ਆ ਅਸੀਂ ਕਹਾਂਗੇ ਕਿ ਬੜੀ ਵਧੀਆ ਗੱਲ ਹੋਈ ਹੈ ਕਿ ਜਿਹੜੇ ਰੇਟ ਡਿੱਗਣ ਦੀ ਜਿਹੜੀ ਖਬਰ ਆ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਆ। ਤੋ ਆਈ ਹੋਪ ਯੂ ਵਿਲ ਲਾਈਕ ਦਿਸ ਨਿਊਜ਼ ਰਾਈਟ। ਇਹ ਤਾਂ ਇਹ ਕਰਨ ਵਾਲੀ ਗੱਲ ਆ ਯਾਰ ਕਮਾਲ ਹੋ ਗਿਆ। ਰੇਟ ਜਿਹੜੀ ਆ ਹੁਣ ਥੱਲੇ ਡਿੱਗਣ ਲੱਗਿਆ। ਇਸ ਤੋਂ ਚੰਗੀ ਗੱਲ ਸਾਡੇ ਵਾਸਤੇ ਤਾਂ ਕੋਈ ਹੋਰ ਹੋ ਹੀ ਨਹੀਂ ਸਕਦੀ ਕਿਉਂਕਿ ਇਸ ਤੋਂ ਉੱਪਰ ਅਸੀਂ ਕੀ ਮੰਗ ਸਕਦੇ ਹਾਂ। ਹੋਰ ਕੀ ਮੰਗਾ ਰੱਬ ਤੋਂ ਮੈਂ, ਹਾਂਜੀ। ਤੋ ਇਹ ਤੁਹਾਡੇ ਸਾਹਮਣੇ ਇੱਕ ਅਸੀਂ ਜ਼ਬਰਦਸਤ ਖਬਰ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਸਾਡੇ ਕੋਲੋਂ ਡਰਾਮੇਬਾਜ਼ੀ ਜਿੰਨੀ ਹੈਗੀ ਨਹੀਂ ਤਾਂ ਅਸੀਂ ਤੁਹਾਡੇ ਨਾਲ ਨਾ ਕਰਕੇ ਉਹ ਨਿਊਜ਼ ਆਈਟਮ ਜਿਹੜੀ ਆ ਉਹ ਸ਼ੇਅਰ ਕਰ ਸਕਦੇ ਪਰ ਅਨਫੋਰਚੂਨੇਟਲੀ ਨਹੀਂ ਕੀਤਾ ਜਾ ਸਕਦਾ। ਤੋ ਇਹ ਤੁਹਾਡੇ ਅੱਗੇ ਇਹ ਫੋਟੋ ਲਾਣੀ ਚਾਹਾਂਗੇ ਇਸ ਵਕਤ ਜਿਹਦੇ 'ਚ ਕਿ ਤੁਸੀਂ ਦੇਖ ਸਕਦੇ ਹੋ ਗਵਰਨਮੈਂਟ ਆਫ ਕੈਨੇਡਾ ਦੇ 5 ਸਾਲ ਦੇ ਜਿਹੜੇ ਬੌਂਡ ਹੈਗੇ ਆ ਉਹ ਥੱਲੇ ਨੂੰ ਜਾ ਰਹੇ ਆ ਇਸ ਵਕਤ। ਤੁਸੀਂ ਦਾ ਗ੍ਰਾਫ ਦੇਖ ਰਹੇ ਹੋ। ਹੁਣ ਜਿਹੜੇ ਰੇਟ ਵਾਚਰਸ ਕਹਿੰਦੇ ਆ ਕਿ ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਅਗਲੇ ਹਫਤੇ ਜਿਨ੍ਹਾਂ ਦੀਆਂ ਮੌਰਗੇਜਾਂ ਰੀਨਿਊ ਹੋਣਗੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਜ਼ਰੂਰ ਆਏਗਾ। ਤੇ ਪਰ ਉਹ ਕਹਿੰਦੇ ਆ ਕਿ ਇੰਨਾ ਐਕਸਪੈਕਟ ਵੀ ਨਾ ਕਰਿਓ ਕਿ ਜੋ ਯੀਲਡ ਜਿੰਨੀ ਡਿੱਗੀ ਹੈ ਉਹਦੇ ਜਿੰਨਾ ਰੇਟ ਥੱਲੇ ਡਿੱਗ ਜੇ। ਇਹ ਨਹੀਂ ਕਹਿੰਦੇ ਹੋਣ ਵਾਲਾ। ਡਿੱਗੂਗਾ ਜ਼ਰੂਰ ਪਰ ਇੰਨਾ ਨਹੀਂ ਡਿੱਗੂਗਾ ਕਿ ਤੁਸੀਂ ਇਹ ਸੋਚੋ ਕਿ ਭਾਈ ਪਤਾ ਨਹੀਂ ਕਿੰਨਾ ਜ਼ਿਆਦਾ ਫਰਕ ਪੈ ਗਿਆ। ਸੋ ਬੇਸਿਕਲੀ 19-21 ਦਾ ਫਰਕ ਪੈ ਸਕਦਾ। ਕਹਿੰਦੇ ਆ ਕਿ ਜਿਹੜੇ ਰੇਟਸ ਜਿਹੜੇ ਹੈਗੇ ਆ ਉਹ ਕਹਿੰਦੇ ਆ ਜਦੋਂ ਉੱਪਰ ਜਾਂਦੇ ਆ ਤਾਂ ਐਲੀਵੇਟਰ ਲੈ ਕੇ ਜਾਂਦੇ ਆ, ਠੀਕ ਹੈ। ਜਦੋਂ ਉੱਪਰ ਨੂੰ ਜਾਂਦੇ ਆ ਤਾਂ ਐਲੀਵੇਟਰ ਹੁੰਦਾ ਨਾ ਜਿਹੜੀ ਖੜ੍ਹ ਜੇ ਤਾਂ ਦੇ ਉੱਪਰ ਚੱਲ ਜਾਂਦੀ ਹੈ ਉਹ 'ਤੇ ਜਾਂਦੇ ਆ ਜਾਂ ਕਹਿ ਲਓ ਲਿਫਟ 'ਤੇ ਜਾਂਦੇ ਆ। ਅਤੇ ਜਦੋਂ ਆਪਣਾ ਥੱਲੇ ਡਿੱਗਦੇ ਆ ਤਾਂ ਇਹ ਪੌੜੀਆਂ ਲੈ ਕੇ ਥੱਲੇ ਡਿੱਗਦੇ ਆ ਇੱਕ ਸਟੈਪ ਡਿੱਗਦੇ ਆ। ਸੋ ਇਹ ਬੜੀ ਚੰਗੀ ਸੇਇੰਗ ਹੈਗੀ ਹੈ ਜੀ। ਉਹ ਕਹਿੰਦੇ ਜੋ ਰੇਟ ਉੱਪਰ ਜਾਂਦੇ ਆ ਤਾਂ ਲਿਫਟ 'ਚ ਜਾਂਦੇ ਆ, ਜਦੋਂ ਥੱਲੇ ਆਉਂਦੇ ਆ ਤਾਂ ਪੌੜੀਆਂ 'ਤੇ ਆਉਂਦੇ ਆ। ਜਿਹੜੇ ਅਗਲੇ ਹਫਤੇ ਤੋਂ ਰੇਟ ਜਿਹੜੇ ਆ ਡਿੱਗਣੇ ਸ਼ੁਰੂ ਹੋ ਜਾਣਗੇ ਫਰੋਮ 20 ਤੋਂ ਲੈ ਕੇ 40 ਪੁਆਇੰਟਸ ਤੱਕ। 20 ਤੋਂ 40 ਪੁਆਇੰਟਸ ਤੱਕ ਜਿਹੜੇ ਆ ਰੇਟ ਡਿੱਗਣੇ ਸ਼ੁਰੂ ਹੋ ਸਕਦੇ ਆ ਓਵਰ ਦਾ ਨੈਕਸਟ 2 ਵੀਕਸ। ਸੋ ਜੇ ਤੁਹਾਡੀਆਂ ਮੌਰਗੇਜਾਂ ਇਸ ਸਮੇਂ ਦੌਰਾਨ ਆ ਰਹੀਆਂ ਨੇ ਰਿਨਿਵਲ ਵਾਸਤੇ ਤੇ ਸਮਝ ਲਓ ਕਿ ਜੇ ਤੁਹਾਡੇ ਲੈਂਡਰ ਨੇ ਤੁਹਾਨੂੰ ਨਵਾਂ ਰੇਟ ਦੇਤਾ ਤੇ ਤੁਸੀਂ ਫਿਰ ਸੀਟੀਆਂ ਮਾਰਦੇ ਹੀ ਜਾਣਾ ਕਿ ਭਾਈ ਮੈਂ ਤਾਂ ਹੁਣ ਮਤਲਬ ਵੱਟ ਕੱਢ ਦਿੱਤੇ ਆ, ਮੇਰੇ ਤੋਂ ਤਕੜਾ ਇਨਸਾਨ ਸਿਆਣਾ ਇਨਸਾਨ ਤਾਂ ਕੋਈ ਰਹਿ ਹੀ ਨਹੀਂ ਗਿਆ ਕਿਉਂਕਿ ਤੁਸੀਂ ਇਸ ਵਕਤ ਸਭ ਤੋਂ ਜ਼ਿਆਦਾ ਫਾਇਦਾ ਲੈ ਕੇ ਜਾਓਗੇ ਰੇਟਾਂ ਦਾ, ਠੀਕ ਹੈ। ਜਦੋਂ ਲੋਕ ਇਸ ਵਕਤ ਤਕਲੀਫ 'ਚ ਹੋਣਗੇ ਤੁਸੀਂ ਕਹਿਣਾ ਕਿ ਗੱਲ ਹੀ ਕੋਈ ਨਹੀਂ ਯਾਰ, ਆਪਾਂ ਦਾ ਫਰਕ ਨਹੀਂ ਪੈਂਦਾ, ਆਪਣੇ ਰੇਟ ਜਿਹੜੇ ਆ ਵਧੀਆ ਹੈਗੇ ਆ, ਦੁਨੀਆ ਜਾਏ ਬਾੜ ਮੇ, ਠੀਕ ਹੈ। ਸੋ ਇਹ ਕਹਿੰਦੇ ਆ ਕਿ ਜਿੰਨੇ ਵੀ ਹੋਰ ਇਕੋਨੋਮਿਸਟ ਹੈਗੇ ਆ ਉਹਨਾਂ ਦੇ ਵੀ
ਸੇਮ ਹੀ ਸੋਚ ਆ। ਬੈਂਕਾਂ ਨੇ ਕਹਿੰਦੇ ਸਾਬਤ ਕਰ ਦਿੱਤਾ ਪਿਛਲੇ ਸਮੇਂ ਦੇ ਵਿੱਚ ਕਿ ਜਿਹੜਾ ਫਸਟ ਇਨਟੂ ਪ੍ਰੋਬਲਮ ਦੇ ਵਿਲ ਨੋਟ ਹੈਜ਼ਿਟੇਟ ਟੂ ਰੇਜ਼ ਸਪਰੈਡਸ ਟੂ ਕੁਸ਼ਨ ਦਾ ਬਲੋ। ਬੈਂਕ ਜਿਹੜੇ ਆ ਜਦੋਂ ਥੋੜ੍ਹਾ ਉਹਨਾਂ ਨੂੰ ਸਿਗਨਲ ਮਿਲਿਆ ਕਿ ਭਾਈ ਇਹ ਹੁਣ ਖਤਮ ਹੋਣ ਲੱਗੀ ਪ੍ਰੋਬਲਮ, ਉਹ ਉਹਨੂੰ ਥੋੜ੍ਹਾ ਜਿਹਾ ਰਿਲੈਕਸ ਕਰ ਦੇਣਗੇ। ਸੋ ਇਹ ਕਹਿੰਦੇ ਮਾਰਚ 2020 ਦੇ ਵਿੱਚ ਜਦੋਂ ਇੰਟਰਸਟ ਰੇਟ ਥੱਲੇ ਡਿੱਗੇ ਸੀਗੇ ਤੇ 5 ਸਾਲ ਦੀ ਜਿਹੜੀ ਫਿਕਸਡ ਮੋਰਗੇਜ ਸੀਗੀ ਉਹ 30 ਬੇਸਿਸ ਪੁਆਇੰਟ ਉੱਪਰ ਚਲੀ ਗਈ ਸੀ। ਸੋ 2008 ਦੇ ਵਿੱਚ ਵੀ ਕਹਿੰਦੇ ਇੱਦਾਂ ਹੋਇਆ ਕਿ ਜਦੋਂ ਫਾਈਨੈਂਸ਼ੀਅਲ ਕ੍ਰਾਈਸਿਸ ਹੋਇਆ, ਵੈਨ ਦਾ ਸਪਰੈਡ ਓਵਰ ਬੌਂਡ ਯੀਲਡ ਗ੍ਰਿਊ ਫਰੋਮ 200 ਤੋਂ 325 ਬੇਸਿਸ ਪੁਆਇੰਟ ਇਨ ਆਰਡਰ ਟੂ ਕੰਪਨਸੇਟ ਫੋਰ ਦਾ ਐਡਿਡ ਮਾਰਕੀਟ ਰਿਸਕ। ਮਾਰਕੀਟ ਜਿਹੜੀਆਂ ਨੇ ਇਹ ਉੱਪਰ ਨੂੰ ਜਾ ਰਹੀਆਂ, ਮੂਵਿੰਗ ਅਪ ਕਾਲਸ ਫੋਰ ਰੇਟ ਕੱਟਸ। ਮਾਰਕੀਟ ਕਹਿ ਰਹੀਆਂ ਕਿ ਭਾਈ ਚੱਕ ਦੋ ਫੱਟੇ, ਬਹੁਤ ਹੋ ਗਿਆ। ਮਾਰਕੀਟਸ ਆਰ ਮੂਵਿੰਗ ਅਪ ਕਾਲਸ ਫੋਰ ਰੇਟ ਕੱਟਸ। ਇਸ ਕਰਕੇ ਜਿਹੜੇ ਰੇਟ ਕੱਟ ਜਿਹੜੇ ਆ ਉਹਨਾਂ ਦੀ ਉਮੀਦ ਕੀਤੀ ਜਾ ਸਕਦੀ ਹੈ। ਉਹ ਕਹਿੰਦੇ ਜਿਹੜੀ ਲੇਟੈਸਟ ਪਲੰਜ ਹੋਇਆ ਯੀਲਡ ਦੇ ਵਿੱਚ ਉਹਦੀ ਵਜ੍ਹਾ ਕੀ ਹੈ, ਕਿਉਂ ਇਹ ਚੇਂਜ ਹੋ ਰਿਹਾ। ਉਹ ਕਹਿੰਦੇ ਆ ਕਿ ਹਰ ਇੱਕ ਰਿਲੀਜ਼ ਜਦੋਂ ਇਕੋਨੋਮਿਕ ਡਾਟਾ ਦੀ ਹੁੰਦੀ ਹੈ, ਉਹ ਇਕੋਨਮੀ ਦੇ ਬਾਰੇ ਗੱਲ ਕਰਦੀ ਹੈ ਕਿ ਇਕੋਨਮੀ ਜਿਹੜੀ ਹੈ ਉਹ ਵੀਕ ਹੋ ਰਹੀ ਹੈ ਤੇ ਸਾਈਨ ਡਿਵੈਲਪ ਹੋ ਰਹੇ ਆ ਕਿ ਭਾਈ ਹੁਣ ਇਸ ਤੋਂ ਜ਼ਿਆਦਾ ਰੇਟ ਉੱਪਰ ਨਹੀਂ ਜਾਣਗੇ। ਬੈਂਕ ਆਫ ਕੈਨੇਡਾ ਵੀ ਇਹੀ ਕਹਿ ਰਿਹਾ, ਫੈਡਰਲ ਰਿਜ਼ਰਵ ਜਿਹੜੇ ਕਿ ਅਮਰੀਕਨ ਹੈਗੇ ਆ ਉਹ ਵੀ ਇਹੀ ਕਹਿ ਰਹੇ ਆ। ਇਸ ਕਰਕੇ ਇਹ ਜਿਹੜਾ ਬੌਂਡ ਯੀਲਡ ਜਿਹੜੀ ਹੈਗੀ ਆ ਉਹ ਥੱਲੇ ਨੂੰ ਆਉਣੀ ਸ਼ੁਰੂ ਹੋ ਜਾਂਦੀ ਹੈ। ਕੈਨੇਡਾ ਦੇ ਵਿੱਚ ਕਹਿੰਦੇ ਆ ਹੈਡਲਾਈਨ ਇਨਫਲੇਸ਼ਨ ਜਿਹੜੀ ਆ ਉਹ ਲਗਾਤਾਰ ਥੱਲੇ ਡਿੱਗਦੀ ਜਾ ਰਹੀ ਹੈ। ਲੋਕਾਂ ਦੀ ਖਰਚ ਕਰਨ ਦੀ ਜਿਹੜੀ ਸਮਰੱਥਾ ਹੈ ਉਹ ਵੀ ਘਟਦੀ ਜਾ ਰਹੀ ਹੈ। ਜਿਹੜਾ ਹਾਊਸ ਹੋਲਡ ਕ੍ਰੈਡਿਟ ਗਰੋਥ ਹੈਗੀ ਆ ਉਹ ਤੇ ਹਾਊਸਿੰਗ ਐਕਟੀਵਿਟੀ ਜਿਹੜੀ ਹੈਗੀ ਆ, ਐਂਡ ਮੋਸਟ ਰੀਸੈਂਟਲੀ ਵੀਕਨਿੰਗ ਐਮਪਲੋਇਮੈਂਟ ਡੇਟਾ ਜਿਹੜਾ ਹੈਗਾ ਐਂਡ ਏ ਰਾਈਜ਼ ਇਨ ਅਨਐਮਪਲੋਇਮੈਂਟ ਡੇਟਾ ਜਿਹੜਾ, ਉਹ ਸਾਰੇ ਜਿਹੜੇ ਆ ਪੁਆਇੰਟ ਕਰਦੇ ਆ ਭਾਈ ਔਰ ਨਹੀਂ, ਬਸ ਔਰ ਨਹੀਂ, ਗਮ ਕੇ ਪਿਆਲੇ ਔਰ ਨਹੀਂ। ਸੋ ਜਿਹੜੇ ਵੱਡੇ ਬੈਂਕਾਂ ਦੀ ਜਿਹੜੀ ਫੋਰਕਾਸਟ ਹੈਗੀ ਆ ਉਹ ਨਹੀਂ ਐਕਸਪੈਕਟ ਕਰ ਰਹੇ ਕਿ ਬੈਂਕ ਆਫ ਕੈਨੇਡਾ ਰੇਟ ਕੱਟ ਕਰੂਗਾ ਅਨਟਿਲ ਦਾ ਮਿਡ ਆਫ 2024। ਸੋ ਮਾਰਕੀਟ ਜਿਹੜੇ ਹੈਗੇ ਆ ਉਹ ਸੰਘਰਸ਼ ਕਰ ਰਹੇ ਆ ਇਸ ਵਕਤ ਬੜੀ ਵੀਕ ਇਕੋਨਮੀ ਦੇ ਨਾਲ, ਤੇ ਸੈਂਟਰਲ ਬੈਂਕਸ ਨੂੰ ਥੋੜ੍ਹੀ ਇਹਦੇ ਨਾਲ ਦਿੱਕਤ ਹੋ ਰਹੀ ਹੈ। ਵਿਲ ਫੋਰਸ ਦਾ ਸੈਂਟਰਲ ਬੈਂਕਸ ਹੈਂਡ ਅ ਲਿਟਲ ਸੂਨਰ। ਵੀ ਇਕੋਨਮੀ ਜਿੱਦਾਂ ਡਿੱਗ ਰਹੀ ਹੈ ਤੇ ਹੋ ਸਕਦਾ ਕਿ ਬੈਂਕ ਆਫ ਕੈਨੇਡਾ ਥੋੜ੍ਹਾ ਜਿਹਾ ਬ੍ਰੇਕ ਦੇ ਲੋਕਾਂ ਨੂੰ। ਲੈਟ ਅਸ ਸੀ ਵਾਟ ਹੈਪਨਸ। ਇਹ ਜਿਹੜੀ ਰਿਪੋਰਟ ਹੈ ਅਸੀਂ ਕੈਨੇਡੀਅਨ ਮੌਰਗੇਜ ਟ੍ਰੈਂਡਸ ਦੇ ਹਵਾਲੇ ਨਾਲ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ। ਗਰੰਟੀ ਵਾਰੰਟੀ ਅਸੀਂ ਕੋਈ ਨਹੀਂ ਲੈਂਦੇ ਰਿਪੋਰਟ ਦੀ। ਇਹ ਸਾਰਾ ਡੇਟਾ ਜਿਹੜੇ ਸੋਰਸਿਸ ਤੋਂ ਲਿਆ ਗਿਆ ਉਹ ਅਸੀਂ ਐਕੂਰੇਟ ਮੰਨਦੇ ਹਾਂ, ਪਰ ਫਿਰ ਵੀ ਸਾਡੀ ਡਿਊਟੀ ਹੈ ਤੁਸੀਂ ਡਿਊ ਡਿਲੀਜੈਂਸ ਕਰੋ ਬਿਫੋਰ ਟੇਕਿੰਗ ਐਨੀ ਐਕਸ਼ਨ ਔਨ ਦੀ ਇਨਫੋਰਮੇਸ਼ਨ ਪ੍ਰੈਜ਼ੈਂਟਡ। ਉਹ ਕਹਿੰਦੇ there is no scenario priced in now that shows any rate hikes at all. It looks like it is straight downhill from here. ਠੀਕ ਹੈ ਜੀ। ਹੁਣ ਇਹਦਾ ਮਤਲਬ ਇਹ ਹੈ ਕਿ ਇਸ ਤੋਂ ਅੱਗੇ ਰੇਟ ਨਹੀਂ ਜਾਣੇ, ਬਹੁਤ ਹੋ ਗਿਆ। ਇਹ ਹਰ ਇੱਕ ਬੰਦਾ ਬਾਰ-ਬਾਰ ਇਹੀ ਗੱਲ ਕਰ ਰਿਹਾ। ਈਵਨ ਜਿਹੜੇ ਕੈਰੋਲਿਨ ਰੋਜਰ ਨੇ ਵੀ ਕਨਫਰਮ ਕੀਤਾ, ਜਿਹੜੇ ਡਿਪਟੀ ਗਵਰਨਰ ਹੈਗੇ ਜੀ ਬੈਂਕ ਆਫ ਕੈਨੇਡਾ ਦੇ, ਉਹਨਾਂ ਨੇ ਵੀ ਇਹ ਕੀਤਾ ਕਿ ਸੈਂਟਰਲ ਬੈਂਕ ਕੁਡ ਸਟਾਰਟ ਕਟਿੰਗ ਇੰਟਰਸਟ ਰੇਟਸ ਬਿਫੋਰ ਇਨਫਲੇਸ਼ਨ ਰੀਚਿਜ਼ ਇਟਸ ਟਾਰਗੇਟ ਆਫ 2%, ਜਿਹੜਾ ਕਿ ਓਫੀਸ਼ਲੀ ਐਕਸਪੈਕਟ ਕਰਦੇ ਆ ਕਿ 2025 ਦੇ ਮਿਡਲ ਦੇ ਵਿੱਚ ਚਾਂਸ ਹੈਗੇ ਆ ਕਿ 2% ਇਨਫਲੇਸ਼ਨ 'ਤੇ ਅਸੀਂ ਪਹੁੰਚ ਜਾਵਾਂਗੇ, ਪ੍ਰੋਵਾਈਡਡ ਗਵਰਨਮੈਂਟ ਸਪੈਂਡਿੰਗ ਵੀ ਜਿਹੜੀ ਆ ਉਹ ਸਪਲਾਈ ਕ੍ਰੀਏਟ ਕਰਨ 'ਤੇ ਸਪੈਂਡ ਹੋਵੇ, ਨਾ ਕਿ ਡਿਮਾਂਡ ਕ੍ਰੀਏਟ ਕਰਨ ਦੇ ਸਾਹਮਣੇ। ਤੇ ਗਵਰਨਰ ਸਾਹਿਬ ਜਦੋਂ ਇਹਨਾਂ ਨੇ ਟੈਸਟੀਫਾਈ ਕੀਤਾ ਫਾਈਨੈਂਸ ਕਮੇਟੀ ਅੱਗੇ, ਜਿਹੜੀ ਆਪਣੀ ਹਾਊਸ ਆਫ ਕਾਮਨ ਦੀ ਫਾਈਨੈਂਸ ਕਮੇਟੀ ਹੈਗੀ ਆ, ਉਹਨਾਂ ਨੇ ਜਦੋਂ ਆਪਣੀ ਸਟੇਟਮੈਂਟ ਦਿੱਤੀ ਆ, ਕਹਿੰਦੇ ਮੋਨੀਟਰੀ ਪਾਲਿਸੀ ਜਿਹੜੀ ਹੈਗੀ ਆ ਇਜ਼ ਫਾਰਵਰਡ ਲੁਕਿੰਗ ਐਂਡ ਵੀ ਡੋਂਟ ਨੀਡ ਟੂ ਵੇਟ ਅੰਟਿਲ ਇਨਫਲੇਸ਼ਨ ਇਜ਼ ਆਲ ਦਾ ਵੇ ਡਾਊਨ ਟੂ 2%। ਸੋ ਇਹਦਾ ਮਤਲਬ ਇਹ ਹੈ ਕਿ ਰੇਟ ਜਿਹੜੇ ਆ ਉਹ ਪਹਿਲਾਂ ਵੀ ਘਟਾਏ ਜਾ ਸਕਦੇ ਆ। ਬਾਕੀ ਕਹਿੰਦੇ ਕਿ ਜੇ ਸਾਨੂੰ ਸਾਈਨ ਮਿਲ ਜਾਣ, ਸਾਨੂੰ ਇੰਨਾ ਯਕੀਨ ਹੋ ਜੇ ਕਿ ਇਨਫਲੇਸ਼ਨ ਥੱਲੇ ਆ ਰਹੀ ਹੈ,
ਫਿਰ ਅਸੀਂ ਜਿਹੜੇ ਆ ਆਪਣੇ ਰੇਟਾਂ ਨੂੰ ਥੱਲੇ ਕਦੇ ਵੀ ਅਸੀਂ ਕਰ ਸਕਦੇ ਹਾਂ। ਪਰ ਜਿੰਨਾ ਕੁ ਸਾਨੂੰ ਰਿਪੋਰਟਾਂ ਦੇਖ ਕੇ ਪੜ੍ਹ ਕੇ ਪਤਾ ਲੱਗਦਾ, ਉਹ ਇਹੀ ਸਮਝ ਆਉਂਦੀ ਹੈ ਕਿ 2025 ਜਾਂ ਅਰਲੀ 2026 ਤੋਂ ਪਹਿਲਾਂ ਨਹੀਂ ਲੱਗਦਾ ਕਿ ਭਾਈ ਇਹ ਰੇਟ ਜਿਹੜੇ ਆ ਡਿੱਗਣਗੇ। ਬਾਕੀ ਇੱਕ ਜਿਹੜੀ ਰਿਪੋਰਟ ਲੇਟੈਸਟ ਪਬਲਿਸ਼ ਹੋਈ ਹੈ, ਉਹ ਕਹਿੰਦੇ ਆ ਜੀ ਕੈਨੇਡੀਅਨ ਅਨਐਮਪਲੋਇਮੈਂਟ ਰੇਟ ਜਿਹੜਾ ਉਹ ਅਕਤੂਬਰ 'ਚ ਹੋਰ ਉੱਪਰ ਜਾ ਸਕਦਾ। ਤਾਂ ਫਿਲਹਾਲ ਅਸੀਂ 5.8% 'ਤੇ ਹੈਗੇ ਹਾਂ। 0.3% ਵਧਿਆ, 3 ਬੇਸਿਸ ਪੁਆਇੰਟ ਵਧਿਆ ਸੀਗਾ। 5.3 ਸਤੰਬਰ ਤੋਂ ਲੈ ਕੇ 5.8 'ਤੇ ਗਿਆ ਸੀਗਾ। ਅਤੇ ਇਹ ਹੋ ਸਕਦਾ ਕਿ ਹੋਰ ਆਪਣਾ ਉੱਪਰ ਚਲਾ ਜਾਏ ਅਨਐਮਪਲੋਇਮੈਂਟ ਰੇਟ। ਅਨਐਮਪਲੋਇਮੈਂਟ ਰੇਟ ਉੱਪਰ ਜਾਣ ਦਾ ਮਤਲਬ ਇਹ ਹੈ ਕਿ ਭਾਈ ਲੋਕਾਂ ਦੇ ਨੌਕਰੀਆਂ ਜਿਹੜੀਆਂ ਹੁਣ ਹੱਥੋਂ ਬਾਹਰ ਜਾਣ ਲੱਗੀਆਂ। ਤੋ ਇਹ ਜਿਹੜੀ ਆਊਟਪੁੱਟ ਹੈਗੀ ਆ, ਇਹ ਰਾਇਲ ਬੈਂਕ ਆਫ ਕੈਨੇਡਾ ਦੀ ਇਕੋਨਮੀ ਸੈਕਸ਼ਨ ਤੋਂ ਆਈ ਹੈ ਸਾਡੇ ਕੋਲ, ਅਤੇ ਉਹਨਾਂ ਨੇ ਇਹਦੇ ਬਾਰੇ ਤਾਕੀਦ ਕੀਤੀ ਹੈ ਕਿ ਇਹ ਹੋ ਸਕਦਾ ਅਕਤੂਬਰ ਦੇ ਵਿੱਚ, ਅਤੇ ਕਿ ਹੋਰ ਉੱਪਰ ਜਾ ਸਕਦੀ ਹੈ। ਤੋ ਸਾਡੇ ਨਾਲ ਤੁਸੀਂ ਜੁੜੇ ਰਹੋ। ਅਸੀਂ ਇੱਕ ਬ੍ਰੇਕ ਜੀ ਲਵਾਂਗੇ, ਅਤੇ ਬ੍ਰੇਕ ਲੈ ਕੇ ਫਿਰ ਤੁਹਾਡੇ ਰੂਬਰੂ ਅਸੀਂ ਆਵਾਂਗੇ। ਅਸੀਂ ਕੁਝ ਗੱਲ ਕਰਾਂਗੇ ਸੈਲਰਸ ਡਿਲਾਮਾ ਦੀ। ਸੈਲਰ ਜਿਹੜੇ ਹੈਗੇ ਆ, ਉਹ ਉਹਨਾਂ ਦਾ ਕੰਮ ਇਹ ਚੱਲ ਰਿਹਾ ਕਿ ਵੀ ਮਕਾਨ ਵਿਕ ਨਹੀਂ ਰਹੇ, ਅਤੇ ਕਈ ਸੋਚ ਰਹੇ ਕਿ ਅਸੀਂ ਇਹਨੂੰ ਰੈਂਟ 'ਤੇ ਕਰ ਦਈਏ। ਹੁਣ ਰੈਂਟ 'ਤੇ ਕਰਨਾ ਜਿੰਨਾ ਸੌਖਾ ਲੱਗਦਾ, ਓਨਾ ਹੀ ਚੈਲੰਜਿੰਗ ਵੀ ਹੈਗਾ। ਅਸੀਂ ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਇਸ ਪ੍ਰੋਗਰਾਮ ਦੀ ਬ੍ਰੇਕ ਤੋਂ ਬਾਅਦ, ਕਿ ਜਿਹੜੇ ਰੈਂਟਲ 'ਤੇ ਜਾਣ ਦੀ ਗੱਲ ਹੋ ਰਹੀ ਆ, ਉਹ ਕਿੰਨੀ ਕੁ ਵਾਜਬ ਹੈਗੀ ਆ। ਬਾਕੀ ਤੁਹਾਨੂੰ ਪਤਾ ਹੋਣਾ ਕਿ RBC ਅਤੇ HSBC ਦਾ ਮਰਜਰ ਓਕੇ ਕਰ ਦਿੱਤਾ ਗਿਆ ਸੀਗਾ ਕਿ ਭਈ ਠੀਕ ਹੈ, ਇਹ ਦੋਨੇ ਬੈਂਕ ਜਿਹੜੇ ਆ ਇਹ ਪੱਧਰੇ ਹੋ ਜਾਣ, ਆਪਸ ਜੁੜ ਜਾਣ। ਪਰ ਜਿਹੜੇ ਆਪਣੇ ਕੰਜ਼ਰਵੇਟਿਵ ਦੇ ਮੁੱਖ ਨੇਤਾ ਨੇ ਜੀ, ਮੇਨ ਲੀਡਰ ਪੀਰੀ ਪੋਲੀਵਰ, ਉਹਨਾਂ ਨੇ ਇਸ ਚੀਜ਼ ਦੀ ਆਪੋਜੀਸ਼ਨ ਕੀਤੀ ਆ। ਉਹ ਕਹਿੰਦੇ ਆ ਕਿ ਜੇ ਇੱਦਾਂ ਗੱਲ ਹੋ ਗਈ, ਇਹਦੇ ਨਾਲ ਜਿਹੜਾ ਕੰਪੀਟੀਸ਼ਨ ਹੈਗਾ ਉਹਨੂੰ ਬੜਾ ਵੱਡਾ ਧੱਕਾ ਲੱਗੂਗਾ। ਉਹ ਕਹਿੰਦੇ ਆ ਟੂ ਕੀਪ ਦਾ ਸੈਂਸ ਆਫ ਕੰਪੀਟੀਸ਼ਨ ਐਂਡ ਪ੍ਰੋਵਾਈਡ ਮੋਰ ਆਪਸ਼ਨਸ ਟੂ ਦੀ ਬੋਰੋਵਰਸ। ਇਹ ਜਿਹੜੀ ਚੀਜ਼ ਆ ਨਹੀਂ ਬੰਦ ਹੋਣੀ ਚਾਹੀਦੀ। RBC ਨੇ ਜੇ ਉਹਨਾਂ ਨੂੰ ਐਕਵਾਇਰ ਕਰ ਲਿਆ ਤਾਂ ਇੱਕ ਕੰਪੈਟੀਟਰ ਮਾਰਕੀਟ 'ਚੋਂ ਖਤਮ ਹੋ ਜਾਏਗਾ। ਹੁਣ ਇਹ ਨਹੀਂ ਪਤਾ ਕਿ ਇਹਦੇ ਤੋਂ ਬਾਅਦ ਹੋਣਾ ਕੀ ਹੈ, ਕਿਉਂਕਿ ਆਲਰੇਡੀ ਉਹ ਜਿਹੜਾ ਸਾਰਾ ਪਲਾਨ ਹੈ ਉਹ ਓਕੇ ਤਾਂ ਹੋ ਗਿਆ। ਪੀਰੀ ਸਾਹਿਬ ਥੋੜ੍ਹਾ ਜਿਹਾ ਜ਼ਿਆਦਾ ਲੇਟ ਨਹੀਂ ਹੋ ਗਏ। ਯੂ ਟੈਲ ਮੀ, ਤੁਹਾਡੀ ਕੀ ਸੋਚ ਹੈਗੀ ਹੈ? 647 815 18। ਅਸੀਂ ਹੁਣੇ ਬ੍ਰੇਕ ਲੈ ਕੇ ਮੁੜ ਕੇ ਵਾਪਸ ਆਉਂਦੇ ਹਾਂ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddar at 416-879
3039 from Beyond Care Insurance Solutions. She also deals in life, long-term travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਅਵੰਤਿਆ ਬੜਾ ਖੁਸ਼ ਤੁਰਿਆ ਹੋਣਾ ਕਿ ਲਾਟਰੀ ਲੂਟਰੀ ਲੱਗ ਗਈ ਤੇਰੀ। ਕਾਸ਼ ਇਦਾਂ ਹੀ ਹੁੰਦਾ, ਲਾਟਰੀ ਲੱਗਦੀ। ਵੈਸੇ ਗੱਲ ਤੇ ਲਾਟਰੀ ਵਰਗੀ ਹੈ। ਮੈਂ ਆਪਣੀ ਲਾਈਫ ਦਾ ਬੀਮਾ ਕਰਵਾ ਕੇ ਆਇਆ ਤੇ ਜੇ ਮੈਨੂੰ ਕੁਝ ਹੋ ਗਿਆ ਤੇ ਮੇਰੇ ਪਰਿਵਾਰ ਨੂੰ ਮੇਰੇ ਮਗਰੋਂ ਕੋਈ $1 ਮਿਲੀਅਨ ਮਿਲ ਜਾਊਗਾ। ਉਹ ਅੱਛਾ, ਇਹ ਕਿੱਦਾਂ? ਉਹ ਜੇ ਤੈਨੂੰ ਜਾਣਕਾਰੀ ਚਾਹੀਦੀ ਹੈ ਤਾਂ ਕਮਲਜੀਤ ਬੋਲਾ ਨੂੰ ਸੰਪਰਕ ਕਰ। ਉਹਨਾਂ ਦਾ ਫੋਨ ਨੰਬਰ 647 772 1481। ਹੁਣੇ ਹੀ ਕਰ ਲੈ ਫੋਨ, ਬੈਠੇ ਨੇ, ਨਹੀਂ ਤਾਂ ਮੈਸੇਜ ਜ਼ਰੂਰ ਛੱਡ ਦੇਈਂ। ਉਹ ਬੱਲੇ ਓ ਤੇਰੇ। ਇਸ 24 ਆਵਰ ਟੀਵੀ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਪਾਲ ਚੀਮਾ ਤੇ ਅਸੀਂ ਇੱਕ ਵਾਰੀ ਫੇਰ ਆਪਣੇ ਜਿਹੜੇ ਸਪਾਂਸਰ ਹੈਗੇ ਉਹਨਾਂ ਨੂੰ ਹੋਕਾ ਦੇਣਾ ਚਾਹਾਂਗੇ। ਉਹਨਾਂ ਦੇ ਨਾਮ ਦਾ ਗੁਰਲੀਨ ਔਜਲਾ, ਜਿਹੜੇ ਕਿ ਫੋਰਵੇ ਇਮੀਗ੍ਰੇਸ਼ਨ ਦੀ ਕੰਪਨੀ ਨੂੰ ਰਨ ਕਰਦੇ ਆ। ਬੜੀ ਚੰਗੀ ਤਰ੍ਹਾਂ ਉਹ ਲੋਕਾਂ ਦੀ ਐਪਲੀਕੇਸ਼ਨ ਵਗੈਰਾ ਰਨ ਕਰਦੇ ਆ। ਉਹਨਾਂ ਦਾ ਜਿਹੜਾ ਪਹਿਲੇ ਰੇਟ ਹੈ ਤਕਰੀਬਨ ਨੀਲ ਵਰਗਾ ਹੀ ਹੈਗਾ ਜੀ, 647 465 8894। ਉਹਨਾਂ ਨੂੰ ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ। ਬਰੈਂਪਟਨ ਦੇ ਵਿੱਚ ਇਹਨਾਂ ਦਾ ਦਫ਼ਤਰ ਹੈ ਜੀ, ਰੇਲਾਸਨ ਤੇ ਹਾਈਵੇ 10 ਦੇ ਕੋਲ, ਕਚਹਿਰੀਆਂ ਦੇ ਕੋਲ। ਸਰਬਜੀਤ ਲੁੱਦੜ ਜਿਹੜੇ ਕਿ ਇੰਸ਼ੋਰੈਂਸ ਦੀ ਕੰਪਨੀ ਆਪਰੇਟ ਕਰਦੇ ਆ, ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ, 416 879 3039 416 879 3039। ਇਹਨਾਂ ਨੂੰ ਤੁਸੀਂ ਕਿਸੇ ਵੀ ਇੰਸ਼ੋਰੈਂਸ ਪ੍ਰੋਡਕਟ ਬਾਰੇ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ। ਜੇ ਤੁਸੀਂ ਇੰਸ਼ੋਰੈਂਸ ਦਾ ਕੰਮ ਵੀ ਕਰਨਾ ਚਾਹੋ ਤਾਂ ਇਹਨਾਂ ਦੇ ਜ਼ਰੀਏ ਤੁਸੀਂ ਲਾਇਸੈਂਸ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ। ਅੰਮ੍ਰਿਤਪਾਲ ਸੂਰਾ ਐਬਟਸਫੋਰਡ BC ਦੇ ਵਿੱਚ ਇੱਕ ਬਹੁਤ ਹੀ ਕਾਮਯਾਬ ਰੀਅਲ ਸਟੇਟ ਦਾ ਕੰਮ ਕਰਦੇ ਆ ਰੀਮੈਕਸ ਬ੍ਰਾਂਡ ਦੇ ਨਾਲ। ਉਹਨਾਂ ਨੂੰ ਕਾਲ ਕਰ ਲਿਓ ਜੀ, ਪ੍ਰੀ ਕੰਸਟਰਕਸ਼ਨ ਪ੍ਰੋਜੈਕਟ ਵਾਸਤੇ, ਰੀਸੇਲ ਹੋਮਸ ਵਾਸਤੇ, ਇਨਵੈਸਟ ਕਰਨ ਲਈ ਜੋ ਵੀ ਤੁਸੀਂ ਕਰਨਾ, ਪਲਾਜ਼ਾ ਹੋ ਗਿਆ, ਮਲਟੀ ਰੈਜ਼ੀਡੈਂਸ਼ੀਅਲ ਹੋ ਗਿਆ, ਕਮਰਸ਼ੀਅਲ ਪ੍ਰਾਪਰਟੀਜ਼ ਹੋ ਗਈਆਂ। ਤੇ ਅਕਬਰ ਵਾਰੀ ਸਾਹਿਬ 416 371 9849 ਤੇ ਗੱਲ ਕਰ ਸਕਦੇ ਹੋ। ਬੜੀ ਜਲਦੀ ਅਸੀਂ ਆਪਣੇ ਨਾਲ ਡਾਕਟਰ ਗੁੱਲ ਨੂੰ ਜੋੜਨ ਜਾ ਰਹੇ ਹਾਂ, ਜਿਹੜੇ ਸਰਟੀਫਾਈਡ ਹੋਮਿਓਪੈਥ ਨੇ ਫਰੋਮ ਕਾਲਜ ਆਫ ਹੋਮਿਓਪੈਥ ਕੈਨੇਡਾ ਦੇ ਵਿੱਚ, ਜਿਹੜਾ ਇਹਨਾਂ ਦਾ ਅਦਾਰਾ ਹੈਗਾ ਜੀ। ਤੇ ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਉਹਨਾਂ ਦਾ ਫੋਨ ਨੰਬਰ ਜੇ ਤੁਸੀਂ ਡਾਕਟਰ ਸਾਹਿਬ ਨੂੰ ਗੱਲ ਕਰਨੀ ਹੈ ਤੇ 437 225 1974 ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ। ਤੁਹਾਨੂੰ ਬਹੁਤ ਹੀ ਵਾਜਬ ਸਲਾਹ ਦੇਣਗੇ। ਉਹਨਾਂ ਦੀ ਕੰਸਲਟੇਸ਼ਨ ਪਹਿਲੀ ਟੋਟਲੀ ਫ੍ਰੀ ਹੈ ਜੀ। ਉਹਨਾਂ ਨੂੰ ਤੁਸੀਂ ਕਾਲ ਕਰ ਲਿਓ 437 225 1974 ਦੇ ਉੱਤੇ। ਉਹਨਾਂ ਨੂੰ ਖੁਸ਼ੀ ਹੋਏਗੀ ਜੇ ਤੁਸੀਂ ਦੱਸੋਗੇ ਕਿ ਉਹਨਾਂ ਦਾ ਨਾਮ ਤੁਸੀਂ PC24 ਤੋਂ ਸੁਣ ਕੇ ਉਹਨਾਂ ਨਾਲ ਗੱਲ ਕਰਨ ਆਏ ਹੋ। ਹੁਣ ਅਸੀਂ ਦੇਖ ਰਹੇ ਹਾਂ ਕਿ ਸਾਡੇ ਨਾਲ ਸਾਡੇ ਇੱਕ ਬਹੁਤ ਹੀ ਸਿਆਣੇ ਤੇ ਇੰਡਸਟਰੀ ਦੇ ਮੰਨੇ ਪਰਮੰਨੇ ਇਮੀਗ੍ਰੇਸ਼ਨ ਕੰਸਲਟੈਂਟ ਜੁੜ ਗਏ ਆ। ਉਹਨਾਂ ਦਾ ਨਾਮ ਅਸੀਂ ਹੁਣੇ ਗੱਲ ਕਰਕੇ ਹਟੇ ਹਾਂ, ਗੁਰਲੀਨ ਔਜਲਾ ਜੀ। 647 465 8894 ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ। ਤੇ ਉਹ ਸਾਡੇ ਲਈ ਕੁਛ ਨਾ ਕੁਛ ਨਵੀਆਂ ਖਬਰਾਂ ਲੈ ਕੇ ਆਉਂਦੇ ਆ। ਅਸੀਂ ਉਹਨਾਂ ਕੋਲੋਂ ਉਹ ਨਵੀਆਂ ਖਬਰਾਂ ਬਹੁਤ ਉਤਸੁਕਤਾ ਨਾਲ ਉਡੀਕਦੇ ਰਹਿੰਦੇ ਹਾਂ ਕਿ ਕਦੋਂ ਆਉਣਗੇ। ਸ਼ੁੱਕਰਵਾਰ ਦਾ ਉਹਨਾਂ ਦਾ ਦਿਹਾੜਾ ਸੀਗਾ, ਪਰ ਕਿਧਰੇ ਸਾਨੂੰ ਉਹ ਟੱਲੀ ਮਾਰ ਗਏ ਆ। ਪਰ ਕੋਈ ਗੱਲ ਨਹੀਂ, ਅਸੀਂ ਅੱਜ ਉਹਨਾਂ ਨੂੰ ਫੜ ਲਿਆਂਦਾ ਤੇ ਉਹ ਸਾਡੇ ਸਾਹਮਣੇ ਬੈਠੇ ਆ। ਗੁਰਲੀਨ ਜੀ ਦਾ ਸਵਾਗਤ ਕਰੀਏ। ਗੁਰਲੀਨ ਜੀ, ਵੈਲਕਮ ਟੂ ਦਾ ਸ਼ੋ ਜੀ।
Thank you so much, Mr. Paul Chimachi. How are you today? ਲਾਈਫ ਇਜ਼ ਗੁੱਡ। ਤੁਸੀਂ ਕੱਲ ਕੱਲੇ ਪਾਰਟੀ ਕਰ ਆਏ ਤੇ ਅਸੀਂ ਇੱਥੇ ਪ੍ਰੋਗਰਾਮ ਕਰਦੇ ਰਹਿ ਗਏ। ਨਹੀਂ ਜੀ ਨਹੀਂ, ਮੈਂ ਤਾਂ ਤੁਹਾਨੂੰ ਵੀ ਇਨਵੀਟੇਸ਼ਨ ਭੇਜੀ ਸੀ, ਪਰ ਅਨਫੋਰਚੂਨੇਟਲੀ ਯੂ ਵਰ ਇਨਟੂ ਦ ਬ੍ਰੌਡਕਾਸਟ ਤੇ ਤੁਸੀਂ ਜੁਆਇਨ ਨਹੀਂ ਕੀਤਾ ਕੱਲ ਮੈਨੂੰ। ਮੈਨੂੰ ਤਾਂ ਲਾਸਟ ਮਿੰਟ ਤੇ ਮਿਲੀ ਤੁਹਾਡੀ ਜਾਣਕਾਰੀ ਕਿ ਤੁਸੀਂ ਪਾਰਟੀ ਤੇ ਜਾ ਰਹੇ ਹੋ। ਉਸ ਵੇਲੇ ਤਾਂ ਅਸੀਂ ਨਿਕਲ ਹੀ ਨਹੀਂ ਸਕਦੇ ਇੱਥੋਂ, ਅਸੀਂ ਤਾਂ ਫਸੇ ਆ ਇੱਥੇ। ਸਾਡੇ ਲਈ ਇਹ ਕੇਜ ਆ, ਇੱਥੇ ਆਪਣੇ ਆਪ ਨੂੰ ਅਸੀਂ ਕੈਦ ਕਰ ਲਈਦਾ। ਨਹੀਂ ਇਸ ਇੰਨੀ ਪਿਆਰੀ ਕੇਜ ਹੋਵੇ ਤੇ ਨਿਕਲਣ ਨੂੰ ਦਿਲ ਕਿਸ ਦਾ ਕਰੇਗਾ। ਸੋ ਇਟਸ ਅਦਰ ਵੇ, ਤੁਸੀਂ ਆਪਣੇ ਆਪ ਨੂੰ ਆਪ ਇਸ ਕੇਜ ਵਿੱਚ ਰੱਖਣਾ ਚਾਹੁੰਦੇ ਹੋ। ਆਹੋ, ਇਹ ਮੈਂ ਆਪਣੀ ਕੇਜ ਆਪ ਹੀ ਬਣਾਈ ਹੈ। ਤੇ ਕੀ ਨਵੀਂ ਤਾਜੀ ਖਬਰ ਹੈ ਜੀ? ਮੈਂ ਪਿੱਛੇ ਜੇ ਖਬਰ ਪੜ੍ਹਦਾ ਸੀਗਾ, ਕਹਿੰਦੇ ਪ੍ਰੋਵਿੰਸਿਸ ਕਹਿ ਰਹੀਆਂ ਕਿ ਆ ਜਾਓ ਆ ਜਾਓ ਆ ਜਾਓ, ਹੈ ਜੀ? ਇਹ ਚੱਕਰ ਚੱਲ ਰਿਹਾ ਕੋਈ? ਹਾਂਜੀ ਮਿਸਟਰ ਪੌਲ ਚੀਮਾ ਜੀ। ਸੋ ਦੇਖੋ ਜਿਹੜੀ ਤੁਸੀਂ ਆਈ ਥਿੰਕ ਅਸੀਂ CIC ਨਿਊਜ਼ ਦੀ ਇਹ ਹੈਗੀ ਹੈ ਰੀਸੈਂਟ ਅਪਡੇਟ ਰਿਗਾਰਡਿੰਗ ਕਿ ਪ੍ਰੋਵਿੰਸਿਸ ਦੇ ਵਾਂਟ to double up their they just want to double up the number of provincial nomination invitations that are issued in the past. So well, the good part is ki kite na kite jo immigration targets hun announce hoye ne ਉਹਨਾਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆ ਇਹ ਜੋ ਵੀ ਨਿਊਜ਼ ਆ ਰਹੀਆਂ ਨੇ ਲਾਈਕਲੀ ਜਿਹਦੇ ਵਿੱਚ ਕਿਹਾ ਜਾ ਰਿਹਾ ਕੈਨੇਡਾ ਨੀਡਸ ਟੂ ਨੀਅਰਲੀ ਡਬਲ ਇਮੀਗ੍ਰੇਸ਼ਨ ਰੇਟ ਇਨ ਦ ਲੌਂਗ ਰਨ। ਠੀਕ ਹੈ ਜੀ, ਬਟ ਕਿਤੇ ਨਾ ਕਿਤੇ ਇਹ ਚੀਜ਼ਾਂ ਦੇ ਆਰ ਰਿਲੇਟਡ ਟੂ ਜਿਹੜੇ ਰੀਸੈਂਟ ਇਮੀਗ੍ਰੇਸ਼ਨ ਟਾਰਗੇਟਸ ਅਨਾਉਂਸ ਹੋਏ ਨੇ। ਸੋ ਲੈਟ ਮੀ ਜਸਟ ਗਿਵ ਯੂ ਅ ਗਲਿੰਪਸ, ਲਾਈਕ ਆਡੀਅנס ਨੂੰ ਇੱਕ ਗਲਿੰਪਸ ਦੇਣਾ ਚਾਹਾਂਗੀ ਜੋ ਆਪਾਂ ਰੀਸੈਂਟਲੀ ਹੁਣ ਟਾਰਗੇਟਸ government ne okay, so as per this is from IRCC's updates, jehdi IRCC the official website hai, ye sari di sari jo bhi information main share kar rahi hu, this is as per those updates. Achha. So it says Canada to welcome 485,000 new residents in 2024 and reaching 500,000 by 2020. So jehda 2024 ਦਾ ਟਾਰਗੇਟ ਆ ਕੈਨੇਡਾ ਦਾ ਉਹ ਹੈਗਾ 485 is a good number, ਜਿਹਦਾ ਮਤਲਬ ਇਹ ਹੈ ਕਿ ਹੁਣ ਜਿੱਦਾਂ ਜੇਕਰ ਅਸੀਂ 2023 ਦੀ ਗੱਲ ਕਰੀਏ ਤਾਂ ਉਹਨਾਂ ਦਾ ਟਾਰਗੇਟ was very close 450,000. ਸੋ ਕਹਿੰਦਾ ਮਤਲਬ ਇਹ ਹੈ ਕਿ ਜੋ ਅਨਾਉਂਸਮੈਂਟਸ ਆ ਰਹੀਆਂ ਨੇ ਉਹਦੇ ਹਿਸਾਬ ਨਾਲ ਇਹ ਟਾਰਗੇਟ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਨਕਰੀਜ਼ ਹੀ ਹੋ ਰਿਹਾ ਹੈ। ਜੇ ਉਹਨਾਂ ਨੇ 2024 ਦੇ ਵਿੱਚ 485,000 ਦਾ ਟਾਰਗੇਟ ਅਨਾਉਂਸ ਕੀਤਾ ਹੈ ਤਾਂ ਫਿਰ ਉਹਨਾਂ ਨੇ 2026 ਦੀ ਅਨਾਉਂਸਮੈਂਟ ਇਹ ਕੀਤੀ ਹੋਈ ਹੈ ਕਿ ਇਟ ਵਿਲ ਬੀ 500,000. So we can see a slight change, but it's increasing every year. So focus ਜਿਹੜਾ ਰਹੇਗਾ ਉਹ ਰਹੇਗਾ economic growth ਦੇ ਉੱਤੇ, family reunification ਦੇ ਉੱਤੇ and humanitarian aid. ਖੈਰ humanitarian aid ਦੀ ਤਾਂ ਮੈਨੂੰ ਗੱਲ ਕਰਨ ਦੀ ਲੋੜ ਨਹੀਂ. We can see there are incoming refugees the number pretty high at the moment. So refugees from Syria, Afghanistan and Ukraine, and family reunification ਦਾ ਵੀ ਜੇ ਅਗਰ ਆਪਾਂ ਪੁਆਇੰਟ ਗੱਲ ਕਰੀਏ ਤਾਂ ਹੁਣ ਰੀਸੈਂਟਲੀ ਜਿਹੜੇ 2020 ਦੀਆਂ ਇਨਵੀਟੇਸ਼ਨਸ ਉਹਨਾਂ ਨੇ ਇਸ਼ੂ ਕੀਤੀਆਂ ਨੇ। ਸੋ 21,000 ਇਨਵੀਟੇਸ਼ਨਸ ਤਾਂ ਆਲਰੇਡੀ ਸੈਂਡ ਜਿਹੜੀਆਂ ਆਲਰੇਡੀ ਫੰਡ ਪੂਲਸ ਦੇ ਵਿੱਚ ਸੀਗੀਆਂ ਤੇ ਉਹਨਾਂ ਨੂੰ ਇਨਵੀਟੇਸ਼ਨ ਟੂ ਸਪਾਂਸਰ ਫਾਰਮ ਸਬਮਿਟ ਕਰਨ ਤੋਂ ਬਾਅਦ ਹੁਣ ਇਨਵੀਟੇਸ਼ਨਸ ਆ ਹੀ ਰਹੀਆਂ ਨੇ। ਸੋ ਫੈਮਿਲੀ ਰੀਯੂਨੀਫਿਕੇਸ਼ਨ ਤੇ ਵੀ ਫੋਕਸ ਕੀਤਾ ਜਾ ਰਿਹਾ ਹੈ। ਇਕਨੋਮਿਕ ਗਰੋਥ ਦੇ ਵਿੱਚ ਹਰ ਇੱਕ ਫੈਕਟਰ ਆ ਜਾਂਦਾ ਹੈ ਜਿਹੜਾ ਓਵਰਆਲ ਇਮੀਗ੍ਰੇਸ਼ਨ ਦੇ ਟਾਰਗੇਟਸ ਨੇ, ਐਕਸਪ੍ਰੈਸ ਐਂਟਰੀ ਦੇ ਡਰਾਸ ਨੇ, ਇਨਕਲੂਡਿੰਗ PNP ਪ੍ਰੋਗਰਾਮਸ ਹੈ। ਸੋ ਐਵਰੀਥਿੰਗ ਇਜ਼ ਵਨ ਵੇ ਔਰ ਦੀ ਅਦਰ ਉਹਨਾਂ ਦਾ ਜਿਹੜਾ ਮੇਨ ਫੋਕਸ ਆ ਉਹ ਦੈਟ ਇਜ਼ ਔਨ ਦ ਇਕਨੋਮਿਕ ਗਰੋਥ, ਜਿਹਦੇ ਵਿੱਚ ਐਂਟਰਪ੍ਰੇਨੋਰ ਕੈਟੇਗਰੀ ਵੀ ਆਉਂਦੀ ਹੈ। ਐਂਡ ਜਿਹੜਾ ਲਾਸਟ ਪੁਆਇੰਟ ਮੈਂਸ਼ਨ ਕੀਤਾ ਗਿਆ ਹੈ ਉਹ ਹੈਗਾ ਬੂਸਟਿੰਗ ਫ੍ਰੈਂਚ ਲੈਂਗੁਏਜ ਪ੍ਰੋਫੀਸ਼ੀਐਂਸੀ ਟਾਰਗੇਟਸ। ਸੋ ਹੁਣ ਬੇਸਿਕਲੀ ਜਿਹੜੇ ਟਾਰਗੇਟਡ ਡਰਾਜ਼ ਆਪਾਂ ਜਿਹੜੇ ਫਿਊ ਦੇਖੇ ਨੇ ਜਿਹੜੇ ਹੁਣ 2023 ਦੀ ਮਿਡਲ ਤੋਂ ਸ਼ੁਰੂ ਹੋਏ ਨੇ, ਫ੍ਰੈਂਚ ਸਪੀਕਿੰਗ ਰੈਜ਼ੀਡੈਂਟਸ ਆਊਟਸਾਈਡ ਆਫ ਕਿਊਬੈਕ ਨੂੰ ਕਿਤੇ ਨਾ ਕਿਤੇ ਉਸ ਚੀਜ਼ ਨੂੰ ਬੂਸਟ ਕਰਨਾ ਚਾਹੁੰਦੇ ਨੇ। ਐਂਡ ਦੈਟਸ ਵਾਈ ਵੀ ਸੀ ਸੋ ਮੈਨੀ ਫ੍ਰੈਂਚ ਟਾਰਗੇਟਿੰਗ ਫ੍ਰੈਂਚ ਲੈਂਗੁਏਜ ਪ੍ਰੋਫੀਸ਼ੀਐਂਸੀ ਟਾਰਗੇਟ ਡਰਾਸ। ਔਰ ਉਹਦੇ ਵਿੱਚ ਉਹਨਾਂ ਨੇ ਜੋ ਟਾਰਗੇਟ ਰੱਖਿਆ ਹੈ ਕਿ 6% ਇਨਕਰੀਜ਼ ਇਨ 2024, 7% in 2025 and 8% in the consecutive year. So these are the main ਜਿਹੜੇ ਉਹਨਾਂ ਨੇ ਆਪਣੇ
ਜਿਹੜੀ IRCC ਨੇ ਅਨਾਉਂਸਮੈਂਟ ਕੀਤੀ ਹੈ ਰਿਗਾਰਡਿੰਗ देयर ਇਮੀਗ੍ਰੇਸ਼ਨ ਪਲਾਨ ਫਰਮ 2024 to 2026, ਇਹ ਸਾਰੇ ਉਸ ਆਈ ਵੁੱਡ ਸੇ ਉਸ ਅਨਾਉਂਸਮੈਂਟ ਦੇ ਕੀ ਪੁਆਇੰਟਸ ਹੈਗੇ ਨੇ। ਓਕੇ ਜੀ ਸੋ ਦੇਖੋ, ਜਿੱਥੇ ਇਕਨੋਮੀ ਵਾਸਤੇ ਇਮੀਗ੍ਰੇਸ਼ਨ ਬੜੀ ਇੰਪੋਰਟੈਂਟ ਆ, ਕਿਉਂਕਿ ਕਹਿੰਦੇ ਆ ਕਿ ਲੇਬਰ ਫੋਰਸ ਕੈਨੇਡੀਅਨ ਬੋਰਨ ਹੈਗੀ ਆ, ਅੱਬਲ ਤੇ ਰਹੀ ਨਹੀਂ, ਕਿਉਂਕਿ ਲੋਕੀ ਰਿਟਾਇਰ ਹੋਈ ਜਾਂਦੇ ਆ, ਪਾਪੂਲੇਸ਼ਨ ਏਜ ਹੋ ਰਹੀ ਹੈ। ਤੇ ਸੁਣਿਆ ਸੀ ਕਿ 2025 ਤੱਕ ਤੇ ਕਹਿੰਦੇ ਕਿ 2030 ਤੱਕ ਤੇ ਟੋਟਲ ਜ਼ੀਰੋ ਹੋ ਜਾਣੀ ਹੈ ਲੋਕਲ ਜਿਹੜੀ ਵਰਕਿੰਗ ਪਾਪੂਲੇਸ਼ਨ ਹੈਗੀ। ਤੇ ਹੁਣ ਸਾਰਾ ਜਿਹੜਾ ਕੰਮ ਸਾਂਭਣਾ ਉਹ ਬਾਹਰੋਂ ਹੀ ਲੋਕਾਂ ਨੇ ਆ ਕੇ ਸਾਂਭਣਾ। ਦੂਸਰੀ ਗੱਲ ਇਹ ਹੈ ਕਿ ਵੀ ਐਡੀ ਜਿਹੜੀ ਬੰਦੇ ਬੁਲਾ ਰਹੇ ਆ ਇਕੋਨਮੀ ਲਈ ਤਾਂ ਚੰਗੀ ਗੱਲ ਹੈ ਕਿ ਲੇਬਰ ਫੋਰਸ ਚਾਹੀਦੀ ਆ, ਪਰ ਐਟ ਦ ਸੇਮ ਟਾਈਮ ਇਹ ਜਿਹੜੀ ਹਾਊਸਿੰਗ ਪ੍ਰੋਬਲਮ ਹੈਗੀ ਆ ਉਹਨੂੰ ਬਹੁਤ ਜ਼ਿਆਦਾ ਅੱਗੇ ਵਧਾ ਰਹੀ ਆ, ਘਟ ਨਹੀਂ ਰਹੀ, ਕਿਉਂਕਿ ਇੰਨੇ ਬੰਦੇ ਆਉਣਗੇ। ਜੇ ਤੁਸੀਂ 3 ਬੰਦਿਆਂ ਦੇ ਫੈਮਿਲੀ ਸਾਈਜ਼ ਵੀ ਲੈ ਕੇ ਚੱਲੋ ਤਾਂ 5 ਲੱਖ ਨੂੰ ਤੁਸੀਂ ਡਿਵਾਈਡ ਕਰੋ 3 ਦੇ ਉੱਤੇ, ਮੇਰੇ ਖਿਆਲ 1,70,000 ਤੇ ਮਕਾਨ ਸਾਨੂੰ ਚਾਹੀਦੇ ਹਰ ਸਾਲ। ਜੀ 1,70,000 ਮਕਾਨ ਜਿਹੜੇ ਆ, ਹੁਣ ਉਹਨਾਂ ਚੋਂ ਜਿਹੜੀ ਮੇਜਰ ਪਾਪੂਲੇਸ਼ਨ ਸੈਟਲ ਹੁੰਦੀ ਹੈ ਉਹ ਜਾਂ ਵੈਂਕੂਵਰ ਜਾਂਦੀ ਹੈ ਜਾਂ ਕੈਨੇਡਾ ਓਨਟਾਰੀਓ 'ਚ ਆਉਂਦੀ ਹੈ, ਖਾਸ ਕਰਕੇ ਟੋਰਾਂਟੋ ਵਾਲੇ ਇਲਾਕਿਆਂ ਦੇ ਵਿੱਚ। ਇੱਥੇ ਮੇਰਾ ਖਿਆਲ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਕਿ 40% 30% ਕਿੰਨੀ ਕੁ ਆਉਂਦੀ ਹੈ ਇੱਥੇ, ਬਟ ਦੈਟਸ ਅ ਲਾਟ ਆਫ ਪੀਪਲ ਕਮਿੰਗ ਇਨ ਐਂਡ ਉਹਨਾਂ ਕੋਲ ਮੀਨਸ ਹੀ ਨਹੀਂ ਹੈਗਾ ਫਿਊਚਰ ਦੇ ਵਿੱਚ ਕਿੱਥੇ ਰੱਖਣਗੇ ਕਿੱਥੇ ਨਹੀਂ ਰੱਖਣਗੇ। ਦਿਸ ਇਜ਼ ਮਾਈ ਪਰਸਪੈਕਟਿਵ, ਸ਼ਾਇਦ ਤੁਹਾਡੇ ਨਾਲ ਇਹ ਰਿਲੇਟਿਡ ਨਹੀਂ ਗਾ ਤੇ ਤੁਸੀਂ ਸ਼ਾਇਦ ਇਹਦੇ ਬਾਰੇ ਕੋਈ ਜਾਣਕਾਰੀ ਵੀ ਨਾ ਦੇ ਸਕੋ, ਪਰ ਦਿਸ ਇਜ਼ ਵੇਅਰ ਵੀ ਆਰ ਆਲ ਗੈਟਿੰਗ ਸਟਕ ਇਨ ਲੌਂਗ ਟਰਮ। ਜ਼ਰੂਰਤ ਹੈਗੀ ਆ, ਪਰ ਦੂਸਰੇ ਪਾਸੇ ਰੱਖਣਾ ਕਿੱਥੇ ਹੈ। ਜੀ ਨਹੀਂ, ਡੈਫੀਨੇਟਲੀ ਮਿਸਟਰ ਪਾਲ ਜੀ, ਮੈਂ ਜਿੱਥੇ ਇਹ ਅਨਾਉਂਸਮੈਂਟਸ ਆ ਰਹੀਆਂ ਨੇ ਉੱਥੇ ਕਿਤੇ ਨਾ ਕਿਤੇ ਆਈ ਥਿੰਕ ਦੇ ਵਿਲ ਬੀ ਫੋਕਸਿੰਗ ਮੋਰ ਔਨ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਸ ਐਜ਼ ਵੈਲ। ਸੋ ਜੇ ਓਨਟਾਰੀਓ ਦੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੀ ਗੱਲ ਕਰੀਏ ਉਹ ਤਾਂ ਪਹਿਲਾਂ ਹੀ ਇਟਸ ਵੈਰੀ ਸਟ੍ਰਿਕਟ। ਆਈ ਵੁੱਡ ਸੇ ਜਿਹੜਾ ਪਿਛਲੇ 10 ਸਾਲਾਂ ਦੇ ਵਿੱਚ ਅਗਰ ਤੁਸੀਂ OINP ਨੂੰ ਦੇਖੋਗੇ ਐਜ਼ ਅ ਪ੍ਰੋਗਰਾਮ, ਇਟਸ ਨਾਟ ਫਲੈਕਸੀਬਲ ਐਟ ਆਲ। ਅੱਛਾ, ਉਸ ਟਾਈਮ ਤੇ ਅੱਜ 2012 ਦੇ ਵਿੱਚ ਮੇਰੇ ਖਿਆਲ ਨਾਲ ਜਦੋਂ ਮੋਸਟ ਆਫ ਦ, ਕਿਉਂਕਿ ਜਿਹੜਾ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਇਨਫਲਕਸ ਦੇਖੋਗੇ ਉਹ 2007 ਆਨਵਰਡਸ ਆਉਣੇ ਸ਼ੁਰੂ ਹੋਏ ਨੇ। ਜਿਹੜੀ ਮੇਜਰ ਆਪਾਂ ਚੇਂਜ ਦੇਖੀ ਉਹ 2015-16 ਆਨਵਰਡਸ ਦੇਖੀ ਹੈ, ਪਰ 2012 ਆਈ ਵਾਜ਼ ਅ ਗ੍ਰੈਜੂਏਟ ਐਜ਼ ਵੈਲ। ਸੋ ਲੈਟ ਮੀ ਮੈਂ ਇਹ ਚੀਜ਼ ਜਿਹੜੀ ਐਗਜ਼ਾਮਪਲ ਕੋਟ ਕਰ ਰਹੀ ਹਾਂ, ਦਿਸ ਇਜ਼ ਫਰੋਮ ਮਾਈ ਪਰਸਨਲ ਐਕਸਪੀਰੀਅੰਸ ਐਜ਼ ਵੈਲ। ਓਨਟਾਰੀਓ ਨੇ ਪਿਛਲੇ 12-14 ਸਾਲਾਂ ਦੇ ਵਿੱਚ ਆਪਣੇ ਜਿਹੜਾ OINP ਪ੍ਰੋਗਰਾਮ ਆ ਜਿਹੜੀ ਉਹਦੀ ਫਲੈਕਸੀਬਿਲਿਟੀ ਆ, ਜਿਹੜੀ ਮੈਂ ਉਹਦੀ ਕਹਾਂ ਕਿ ਰਿਜਿਡਨੈਸ ਆ, ਉਹਨੂੰ ਮੇਨਟੇਨ ਕੀਤਾ ਹੋਇਆ ਹੈ। ਉਹਨਾਂ ਦੀ ਮੇਨ ਰਿਕੁਆਇਰਮੈਂਟ ਇਹ ਹੈ ਕਿ GTA ਦੇ ਵਿੱਚ ਮਿਲੀਅਨ ਤੋਂ ਉੱਪਰ ਦੀ ਰੈਵਨਿਊ, 5 ਫੁੱਲ ਟਾਈਮ ਕੈਨੇਡੀਅਨ ਸਿਟੀਜ਼ਨ ਰੈਜ਼ੀਡੈਂਟਸ, ਐਂਡ ਮੋਸਟ ਜਦੋਂ ਇਹੀ ਫਿਲਟਰ ਲੱਗ ਜਾਂਦਾ ਆ ਤਾਂ ਮੋਸਟ ਆਫ ਦੀ ਜਿਹੜੇ employers are, they're not even eligible under this particular criteria. Outside of GTA ਵੀ ਜਿਹੜੀ ਰਿਕੁਆਇਰਮੈਂਟ ਹੈ at least 3 full time employees ਜਿਹੜੇ ਕੈਨੇਡੀਅਨ ਸਿਟੀਜ਼ਨ ਜਾਂ ਪਰਮਨੈਂਟ ਰੈਜ਼ੀਡੈਂਟ ਹੋਣੇ ਚਾਹੀਦੇ, 500,000 ਦੀ ਗ੍ਰੋਸ। ਤੇ ਉਹਦੇ ਵਿੱਚ ਮੋਸਟਲੀ ਜਿਹੜੇ ਸਮਾਲ ਬਿਜ਼ਨਸਿਸ ਆ ਉਹ ਤਾਂ ਇਸ ਜਦੋਂ ਇਸ ਫਿਲਟਰ ਦੇ ਵਿੱਚੋਂ ਗੱਲ ਕਰੀਏ ਤੇ ਦੇ ਆਰ ਆਊਟ ਆਫ ਦਿਸ, ਮੋਸਟਲੀ ਐਲੀਜੀਬਲ ਨਹੀਂ ਹੁੰਦੇ, ਦੇ ਆਰ ਇਨਐਲੀਜੀਬਲ। ਸੋ ਗਿਵਨ ਆਲ ਆਫ ਦਿਸ, ਤੇ ਓਨਟਾਰੀਓ ਦੀ PNB ਇਜ਼ ਵੈਰੀ ਸਟ੍ਰਿਕਟ। ਉਸ ਤੋਂ ਇਲਾਵਾ ਜਿਹੜੇ ਹੁਣ ਕਰੰਟ ਟਾਰਗੇਟ ਆਪਾਂ ਦਿਖ ਰਹੇ ਹਾਂ ਜੋ ਆਲ ਪ੍ਰੋਗਰਾਮ ਡਰਾਜ਼ ਨੇ, ਉਹ 500 to 575 ਤੱਕ ਵੇਰੀ ਕਰ ਰਿਹਾ। ਸੋ 500 to 570 ਤੱਕ ਅਗਰ ਤੁਸੀਂ ਗੱਲ ਕਰੋ ਕਿ ਪੁਆਇੰਟਸ ਨੂੰ ਇਹ ਇੱਕ ਪਰਟੀਕੂਲਰ ਕੈਂਡੀਡੇਟ ਵਾਸਤੇ ਇਹ ਟਾਰਗੇਟ ਨੂੰ ਮੀਟ ਕਰਨਾ ਇਜ਼ ਵੈਰੀ ਟਫ, ਕਿਉਂਕਿ ਉਹਦਾ ਕੋਈ ਮਾਸਟਰਸ ਗ੍ਰੈਜੂਏਟ ਸਟਰੀਮ ਵੀ ਅਗਰ ਲਗਾਈਏ, ਮਾਸਟਰਸ ਗ੍ਰੈਜੂਏਟ ਵੀ ਅਗਰ ਕੋਈ ਹੋਵੇ with certain years of experience, maybe he or she is eligible। ਤਾਂ ਕਹਿਣ ਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਇਹ ਜਿਹੜੇ ਟਾਰਗੇਟਸ ਹੈਗੇ ਨੇ, ਇਹ ਸਮਾਲ ਜਿਹੜੀਆਂ ਪ੍ਰੋਵਿੰਸਿਸ that are not very popular with ਮੇਰੇ ਖਿਆਲ ਸਾਊਥ ਏਸ਼ੀਅਨ ਨੈਸ਼ਨੈਲਿਟੀ ਜਾਂ ਕੋਈ ਹੋਰ ਨੈਸ਼ਨੈਲਿਟੀ, ਲੈਟ ਇਟ ਬੀ AIP ਐਟਲਾਂਟਿਕ ਪ੍ਰੋਵਿੰਸਿਸ ਹੋ ਗਈਆਂ, ਫਿਰ ਉਸ ਤੋਂ ਬਾਅਦ ਸਸਕੈਚੁਅਨ ਹੋ ਗਈ, ਵਿਨੀਪੈਗ, ਮੈਨੀਟੋਬਾ। ਸੋ ਇਨ ਜਨਰਲ ਜੋ ਟਾਰਗੇਟ ਇਮੀਗ੍ਰੇਸ਼ਨ ਨੇ ਆਪਣੇ ਰੱਖੇ ਹੋਏ ਨੇ, ਕਿਤੇ ਨਾ ਕਿਤੇ ਉਹਨਾਂ ਦਾ ਵੀ ਇਹ ਫੋਕਸ ਹੈਗਾ ਆ ਕਿ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਸ ਨੂੰ ਇਨਹਾਂਸ ਕਰੀਏ, ਪਰ ਇਨਹਾਂਸ ਇਨ ਦ ਵੇ ਕਿ ਅਗਰ ਉਹ ਬੂਸਟ ਕਰਨਾ ਵੀ ਚਾਹੁੰਦੇ ਨੇ ਤੇ ਉਹ BC ਓਨਟਾਰੀਓ ਦੀ ਗੱਲ ਨਹੀਂ ਕਰ ਰਹੇ, ਕਿਉਂਕਿ BC ਐਂਡ ਓਨਟਾਰੀਓ ਇਜ਼ ਆਲਰੇਡੀ ਵੈਰੀ ਸਟ੍ਰਿਕਟ।
ਪਹਿਲਾਂ ਵੀ ਜਿਹੜੀ ਤੁਸੀਂ ਅਗਰ ਦੇਖੋਗੇ ਕਿ ਇਮੀਗ੍ਰੇਸ਼ਨ ਥਰੂ ਹੋ ਰਹੀ ਹੈ ਫॉर ਐਨੀਬਡੀ ਹੂ ਹੈਜ਼ ਬੇਸਿਕ ਗ੍ਰੇਡ 12 ਫਰੋਮ ਬੈਕ ਹੋਮ ਐਂਡ 2 ਇਅਰਸ ਆਫ ਪੋਸਟ ਸੈਕੰਡਰੀ, ਉਹਨਾਂ ਵਾਸਤੇ ਓਨਟਾਰੀਓ ਜਾਂ BC ਦੇ ਵਿੱਚ ਆਪਣੇ ਪੁਆਇੰਟਸ ਪੂਰੇ ਕਰਨੇ ਨੀਅਰ ਟੂ ਇੰਪੋਸੀਬਲ ਆ। ਜਿਹੜੇ ਉਹਨਾਂ ਦੇ ਰੈਗੂਲਰ OINP ਜਾਂ BCPNP ਦੇ ਡਰਾਜ਼ ਆ, ਦੇ ਆਰ ਵੈਰੀ ਵੇ ਟੂ ਹਾਈ ਫॉर ਐਨੀ ਪੋਸਟ ਸੈਕੰਡਰੀ ਹੋਲਡਰ। ਉਹਨਾਂ ਨੂੰ ਤਾਂ ਫਿਰ ਮਤਲਬ ਕਿਤੇ ਨਾ ਕਿਤੇ PNP ਦੀ ਸਪੋਰਟ ਚਾਹੀਦੀ ਹੈ ਆਪਣੀ ਫਾਈਲ ਨੂੰ, they need that PNP support from the employer in order for them ਕਿ ਉਹ ਆਪਣੀ PR ਨੂੰ ਥਰੂ ਕਰਵਾ ਸਕਣ। ਸੋ ਗਿਵਨ ਆਲ ਆਫ ਦਿਸ, ਕਿਤੇ ਨਾ ਕਿਤੇ ਇਮੀਗ੍ਰੇਸ਼ਨ ਨੂੰ ਵੀ ਇਸ ਚੀਜ਼ ਦਾ ਖਿਆਲ ਹੈਗਾ। ਐਂਡ ਦੂਸਰੀ ਗੱਲ, ਜਿਹੜਾ ਹੁਣ ਓਨਟਾਰੀਓ ਦੀ ਵੀ ਅਗਰ ਮੈਂ ਗੱਲ ਕਰਾਂ ਤਾਂ ਮੇਨਲੀ ਜਿਹੜੇ RNIP ਪ੍ਰੋਗਰਾਮਸ ਨੇ, RNIP ਸਡਬਰੀ ਵਾਸਤੇ ਹੈਗੀ ਆ, ਥੰਡਰ ਬੇ, ਨਾਰਥ ਬੇ, ਐਂਡ ਦੇ ਆਰ ਨਾਟ ਡੈਂਸਲੀ ਪੋਪੂਲੇਟਡ। ਹੁਣ ਨਾਰਥ ਬੇ, ਥੰਡਰ ਬੇ ਜਾਂ ਸਡਬਰੀ ਇਹੋ ਜਿਹੇ ਸ਼ਹਿਰ ਨਹੀਂ ਹੈ ਜਿੱਥੇ ਤੁਹਾਨੂੰ ਮੈਕਸਿਮਮ ਪੋਪੂਲੇਸ਼ਨ ਮਿਲੇਗੀ। ਮੈਕਸਿਮਮ ਪੋਪੂਲੇਸ਼ਨ ਤਾਂ GTA ਹੋਲਡ ਕਰ ਰਹੀ ਹੈ, ਐਂਡ GTA ਦੇ ਵਿੱਚ ਜੋ ਉਹਨਾਂ ਦਾ ਕ੍ਰਾਈਟੇਰੀਆ ਆ ਅੰਡਰ OINP, even under express entry, it is very tight at the moment. That's all I can say. ਤੇ ਦੂਸਰੇ ਪਾਸੇ ਜਿਹੜਾ ਤੁਸੀਂ ਲਾਸਟ ਟਾਈਮ ਆਪਣੀ ਤੁਹਾਡੀ ਇੰਟਰਵਿਊ ਸਰਬਜੀਤ ਨੇ ਕੀਤੀ ਸੀਗੀ, ਉਹਦੇ 'ਚ ਤੁਸੀਂ ਗੱਲ ਕਰਦੇ ਸੀਗੇ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਦੀ, ਸੋ ਉਹ ਵੀ ਥੋੜ੍ਹਾ ਜਿਹਾ ਟਫਨੈਸ ਕ੍ਰੀਏਟ ਕਰੂਗਾ ਸਟੂਡੈਂਟਸ ਵਾਸਤੇ। जी जी बिल्कुल, डेफिनेटली, क्योंकि जो क्राइटेरिया इमिग्रेशन हैज चेंज्ड, और या जो ਅਸੀਂ ਕੱਲ let me quote it from my yesterday's conversation. So एक साढ़े senior RCIC, she was the part of the meeting as well, like the party. So she started practicing in 2018. ਜੇ ਪਾਰਟੀ ਇੱਕ ਵਾਰੀ ਅੱਖਰ ਹੋਰ ਯੂਜ਼ ਕੀਤਾ ਨਾ ਤਾਂ ਮੈਂ ਤਾਂ ਧੱਕੇ ਨਾਲ ਪਾਰਟੀ ਕਰਵਾਉਣੀ ਕਿਤੇ ਨਾ ਕਿਤੇ। ਨਹੀਂ ਮੈਂ ਆਮ ਆਲ ਇਨ, ਤੁਸੀਂ ਦੱਸੋ ਕਦੋਂ ਹੈ, ਹਾਊ, ਵੈਨ, ਵੇਅਰ, ਤੁਸੀਂ ਵੈਨਿਊ ਡਿਸਾਈਡ ਕਰ ਲਓ। ਮੈਨੂੰ ਥੋੜੀ ਹੋ ਜਾਂਦੀ ਕਿ ਯਾਰ ਮੈਨੂੰ ਕਿਉਂ ਨਹੀਂ ਬੁਲਾਇਆ। ਵੈਨਿਊ ਐਕਚੁਅਲੀ ਅਨਫੋਰਚੂਨੇਟਲੀ ਜਿਵੇਂ ਹੁਣ ਤੁਹਾਡਾ ਰੀਅਲਟਰਸ ਦੀ ਲੌਬੀ ਹੈ, ਸਾਰੇ ਰੀਅਲਟਰ ਹੀ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਉਹ ਜਿਹੜੀ ਪ੍ਰੈਕਟਿਸਿੰਗ RCICs, particularly ਉਹਨਾਂ ਨੇ ਤਾਂ R ਨੰਬਰ ਵੀ ਸਾਡੇ ਮੰਗੇ ਸੀ ਜਦੋਂ when we were even part of the event. So ਇਸ ਕਰਕੇ ਉਹ ਵਜ੍ਹਾ ਕਰਕੇ ਮੈਂ ਤੁਹਾਨੂੰ ਬੁਲਾਣੀ ਪਈ, ਨਹੀਂ ਤਾਂ ਮੈਂ ਪਹਿਲਾਂ ਤੁਹਾਨੂੰ ਜੀ ਸੋ I'm sorry, I lost track. ਤੇ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਸੌਰੀ ਮਿਸਟਰ ਪਾਲ ਜੀ, ਤੁਹਾਨੂੰ ਕਿਸੇ RCIC ਨਾਲ ਗੱਲ, RCIC ਵਾਲੇ ਨਾਲ ਕਿਸੇ ਨਾਲ ਗੱਲ ਹੋਈ ਹੈ ਉਹਦੇ ਬਾਰੇ? ਜੀ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਜਿਹੜੀਆਂ IRCC ਦੀਆਂ ਅਪਡੇਟਸ ਨੇ, ਜਿੱਦਾਂ ਤੁਸੀਂ ਕਿਹਾ ਕਿ ਇੰਟਰਨੈਸ਼ਨਲ ਗ੍ਰੈਜੂਏਟਸ ਨੂੰ ਵੀ ਜਿਹੜਾ ਹੁਣ ਉਹਨਾਂ ਨੇ DLI ਦੇ ਲਈ ਇਨ ਪਰਟੀਕੁਲਰ ਉਹਨਾਂ ਨੇ ਕਿਹਾ ਵੀ ਓਕੇ ਜੀ, ਕ੍ਰਾਸ ਰੈਫਰ IRCC ਦੇ ਨਾਲ ਕਰਨਾ ਪਏਗਾ, ਬਿਕਾਜ਼ ਇਫ ਯੂ ਡੋਂਟ ਕ੍ਰਾਸ ਰੈਫਰ ਦ ਜਿਹੜੀ ਲੈਟਰ ਆਫ ਐਕਸੈਪਟੈਂਸ ਆ, ਤੇ ਉਹਨਾਂ ਨੂੰ ਕਿਸੇ ਵੀ ਪੁਆਇੰਟ ਤੇ ਇਨਐਲੀਜੀਬਲ ਕਹਿ ਸਕਦੇ ਨੇ, ਜੋ ਪੁਰਾਣੀ ਅਸੀਂ ਅਨਾਊਂਸਮੈਂਟ ਬਾਰੇ ਡਿਸਕਸ਼ਨ ਕੀਤੀ। ਸੋ IRCC ਦੀ ਇਸ ਵੇਲੇ ਹਰੇਕ ਵੀਕ ਇੱਕ ਨਵੀਂ ਅਪਡੇਟ ਆ ਰਹੀ ਹੈ। ਸੋ ਕਹਿਣ ਦਾ ਮਤਲਬ ਇਹੀ ਹੈਗਾ ਆ ਕਿ ਹੁਣ ਜੋ ਮੈਂ ਆਪਣੀ ਲੌਬੀ ਦੇ ਵਿੱਚ ਵੀ ਦੇਖਦੀ ਹਾਂ ਕਿ ਦਿਸ ਵਾਜ਼ ਨਾਟ ਦ ਕੇਸ ਬੈਕ ਇਨ 2018 ਦੇ ਵਿੱਚ ਜੋ ਲਾਅ ਸੀਗੇ ਉਹ ਇੰਨੇ ਜ਼ਿਆਦਾ, ਯੂ ਵੋਂਟ ਸੀ ਸਚ ਅ ਚੇਂਜ ਐਵਰੀ ਸਿੰਗਲ ਡੇ। ਹੁਣ ਜਿਹੜੇ ਇੰਨੇ ਚੇਂਜਸ ਆ ਰਹੇ ਨੇ ਉਹ ਇਸੇ ਕਰਕੇ ਆ ਰਹੇ ਨੇ ਕਿਉਂਕਿ ਇਨਫਲਕਸ ਬਹੁਤ ਜ਼ਿਆਦਾ ਹੈਗੀ ਹੈ। ਜੋ ਇਨਫਲਕਸ ਇੰਟਰਨੈਸ਼ਨਲ ਸਟੂਡੈਂਟਸ ਦੀ ਇਸ ਟਾਈਮ ਤੇ ਆ, ਕਰੀਬਨ ਅੱਜ ਤੋਂ 10 ਜਾਂ 12 ਸਾਲ ਪਹਿਲਾਂ ਇਹ ਇੰਨੀ ਇਨਫਲਕਸ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ ਹੋਏਗੀ ਆਫ ਕੋਰਸ। ਹੁਣ ਦੂਸਰੀ ਗੱਲ ਰਹੀ ਕਿ ਇੰਟਰਨੈਸ਼ਨਲ ਜਿਹੜੀ ਅਸੀਂ ਮੇਨ ਐਂਡ ਜਿਹੜੀ ਪੁਆਇੰਟ ਦੇ ਉੱਤੇ ਅਸੀਂ ਡਿਸਕਸ ਕਰ ਰਹੇ ਹਾਂ, ਉਹ ਡਿਸਕਸ਼ਨ ਦਾ ਪੁਆਇੰਟ ਇਹੀ ਹੈਗਾ ਕਿ DLIs ਦੇ ਨਾਲ ਸਾਨੂੰ ਕਿੰਨਾ ਫਰਕ ਪਏਗਾ। ਜੇ DLI ਨੰਬਰ ਨੂੰ ਚੈੱਕ ਕਰਦੇ ਨੇ, LOA ਇਸ ਨੂੰ ਦੀ ਐਕਸੈਪਟੈਂਸ ਰੇਟ ਤੋਂ ਲੈ ਕੇ ਐਵਰੀਥਿੰਗ ਵੁੱਡ ਬੀ ਕੰਸੀਡਰਡ, ਤੇ ਉਹਦੇ ਵਿੱਚ ਇਹ ਹੋਏਗਾ ਕਿ ਹੁਣ ਜੈਨੂਇਨ ਸਟੂਡੈਂਟਸ ਵੁੱਡ ਬੀ ਅ ਪਾਰਟ ਆਫ ਦ ਕੰਟਰੀ, ਬਟ ਕੋਈ ਵੀ somebody who was thinking ਕਿ okay, there could be such setup, ਚਲੋ ਫੇਕ ਆਫਰ ਲੈਟਰ ਲਗਾ ਲਓ ਜਾਂ ਕੁਛ ਐਵੇਂ ਦਾ, that would not be complicit or may not be accommodated, ਕਿਉਂਕਿ ਜਿਹੜੀ ਇਹ ਲੂਪ ਆ ਉਹ ਕਿਤੇ ਨਾ ਕਿਤੇ that is being disclosed and that has been in front of the Canadian government ਕਿ ਇਹ ਜੀ ਇਸ ਲੂਪ ਦੇ ਨਾਲ ਪਲੇ ਕਰਨ ਦੀ ਟਰਾਈ ਕਰ ਰਹੇ ਸੀ। ਉਹ ਸਮਝਦੇ ਆ ਕਿ ਕੀ ਹੋਇਆ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਬੇਸਿਕਲੀ ਗਵਰਨਮੈਂਟ ਨੂੰ ਅੰਡਰਸਟੈਂਡ ਹੋ ਰਿਹਾ ਸਾਰੀ ਗੱਲ। Definitely. So keeping all of this in mind, I would say ਕਿ ਮੇਬੀ ਇਹ ਟਾਰਗੇਟਸ ਨੂੰ ਅਚੀਵ ਕਰਨ ਵਾਸਤੇ ਇਸ ਟਾਈਮ ਦੇ ਉੱਤੇ ਉਹਨਾਂ ਨੇ ਕੁਝ ਹੋਰ ਵੀ ਚੀਜ਼ਾਂ ਨੂੰ ਪਲਾਨ ਕੀਤਾ ਹੋਏਗਾ। ਮੇਬੀ ਰਿਫਿਊਜੀਜ਼ ਦੀ ਇਨਫਲਕਸ ਤਾਂ ਆਪਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਇਟਸ ਨੀਅਰਲੀ ਮਤਲਬ ਡਬਲ
ਜੀ Syrian refugees ਹੋਣ, ਚਾਹੇ Ukraine people from Ukraine ਜਾਂ from other nationalities as well. ਜੀ But international student ਵਾਸਤੇ ਤਾਂ ਇਹ ਜਿਹੜੀ ਇਸ ਟਾਈਮ ਦੇ ਉੱਤੇ ਕਰੰਟ ਮਾਰਕੀਟ ਦੇ ਹਿਸਾਬ ਨਾਲ they have to meet every particular ਸਿਨੈਰੀਓ, ਹਰੇਕ ਜੋ ਉਹਨਾਂ ਦੀ ਰਿਕੁਆਇਰਮੈਂਟ ਆ ਉਹਨੂੰ 1 by 1 ਮੀਟ ਕਰਨਾ ਪਏਗਾ, ਚਾਹੇ ਉਹ ਲੈਂਗੁਏਜ ਦੀ ਰਿਕੁਆਇਰਮੈਂਟ ਹੋਵੇ, ਚਾਹੇ ਜੈਨੂਇਨ ਆਫਰ ਲੈਟਰ ਆਫ ਐਕਸੈਪਟੈਂਸ ਦੀ ਗੱਲ ਕਰੀਏ, Yeah. ਚਾਹੇ ਫੰਡਸ ਦੀ ਰਿਕੁਆਇਰਮੈਂਟ ਦੀ ਗੱਲ ਹੋਵੇ, ਤੇ ਚਾਹੇ ਫਿਰ ਉਹਨਾਂ ਦੀ ਐਜੂਕੇਸ਼ਨ ਦੀ ਰੈਲੇਵੈਂਸੀ ਦੀ ਗੱਲ ਹੋਈ ਹੈ। ਸੋ ਕਾਫੀ 4-5 ਫੈਕਟਰਸ ਜਿਹੜੇ ਨੇ ਉਹ ਉਹਨਾਂ ਵਾਸਤੇ ਕੰਸੀਡਰ ਹੋਣਗੇ, ਔਰ ਸਪੈਸ਼ਲੀ ਜਿਹੜੇ ਜਿਵੇਂ ਮੈਂ ਪਿਛਲੀਆਂ ਵੀ ਕਾਫੀ ਵੀਡੀਓਜ਼ 'ਚ ਡਿਸਕਸ ਕੀਤਾ ਕਿ ਆਪਰੇਸ਼ਨਸ ਮੈਨੂਅਲ ਦੇ ਵਿੱਚ ਉਹਨਾਂ ਨੇ ਇਹ ਚੀਜ਼ਾਂ ਨੂੰ ਪਾਰਟਿਕੂਲਰਲੀ ਆਫਿਸਰਸ ਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਹੋਈਆਂ ਕਿ ਤੁਸੀਂ ਇਹ ਪਾਰਟਿਕੂਲਰ ਪੁਆਇੰਟਸ ਨੂੰ, ਕੀ ਪੁਆਇੰਟਸ ਨੂੰ ਕੰਸੀਡਰ ਕਰਨਾ ਹੈ when you are assessing the application. ਵੈਲ ਦੈਟਸ ਦ ਵੇ ਇਟ ਹੈਜ਼ ਟੂ ਬੀ ਬੇਸਿਕਲੀ, ਕਿਉਂਕਿ ਜਿਹੜੀ ਸਾਨੂੰ ਪ੍ਰੋਬਲਮ, ਜੀ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਪ੍ਰੋਬਲਮ ਆਈ ਸੀ ਸਟੂਡੈਂਟਸ ਨੂੰ, ਤਕਰੀਬਨ ਐਵਰੀਬਾਡੀ ਵਾਜ਼ ਲੌਬਿੰਗ ਫॉर देयर ਵੈਲ ਬੀਇੰਗ। ਸੋ ਅੱਜ ਕੱਲ੍ਹ ਡੈਫੀਨਿਟਲੀ ਅਸੀਂ ਇਹ ਬੜੀਆਂ ਦੇਖ ਰਹੇ ਹਾਂ ਕਿ ਰਿਵਰਸ ਮਾਈਗ੍ਰੇਸ਼ਨ ਦੇ ਬਾਰੇ ਬੜਾ ਲੋਕਾਂ ਨੇ ਰੌਲਾ ਪਾਇਆ, ਪਹਿਲਾਂ ਸੁਣਿਆ ਨਹੀਂ ਸੀ ਕਦੇ, ਹੁਣ ਤੇ ਰੋਜ਼ ਹੀ ਕੋਈ ਨਾ ਕੋਈ ਵੀਡੀਓ ਦੇਖ ਲਈਦੀ ਹੈ ਕਿ ਪਤਾ ਨਹੀਂ ਕਿੰਨੇ % ਜਿਹੜੀ ਹੈ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ। ਇਹ ਤੁਹਾਨੂੰ ਨਹੀਂ ਲੱਗਦਾ ਕਿ ਲੋਕੀ ਹੁਣ ਰੋਂਗ ਟਾਈਮ ਤੇ ਕੈਨੇਡਾ 'ਚ ਆ ਰਹੇ ਕਿਉਂਕਿ ਆਲਰੇਡੀ ਵੀ ਆਰ ਇਨ ਰਿਸੈਸ਼ਨ? right and wrong to it, Mr. Paul Chima ji. ਅੱਛਾ To be honest, if you ask my opinion, ਜੀ ਜੀ ਕਿਉਂਕਿ ਰਿਵਰਸ ਮਾਈਗ੍ਰੇਸ਼ਨ ਦਾ ਕਨਸੈਪਟ ਉਹਦੇ ਵਾਸਤੇ ਆ ਜਿਹਦੇ ਕੋਲ ਇੰਡੀਆ ਦੇ ਵਿੱਚ ਕਾਫੀ ਸਟਰੋਂਗ ਬੈਕਅਪ ਆ, ਜਿਹਦੇ ਕੋਲ ਇੰਡੀਆ ਦੇ ਵਿੱਚ ਹੀ ਇੱਕ ਜੈਨੂਇਨਲੀ ਕੋਈ ਫੇਅਰ ਐਂਡ ਸਕੁਆਇਰ ਮੀਨਸ ਹੈ ਨਹੀਂਗੇ ਆਪਣੇ ਆਪ ਨੂੰ ਸਪੋਰਟ ਕਰਨ ਲਈ, ਉਹ ਰਿਵਰਸ ਮਾਈਗ੍ਰੇਟ ਹੋ ਕੇ ਇੱਥੇ ਨਾਲੋਂ ਵੀ ਬੱਤਰ ਹਾਲਤ ਦੇ ਵਿੱਚ ਉਹਨੂੰ ਸਰਵਾਈਵ ਕਰਨਾ ਪਏਗਾ। ਮੈਂ ਤੇ ਸੋ ਆਪ ਇਹਦੇ ਸੋਚਦਾ ਕਿ ਰਿਵਰਸ ਵੀ ਇੰਨੇ ਮਾਈਗ੍ਰੇਟ ਪੈਸੇ ਲੈ ਕੇ ਆਏ ਆ ਇੱਥੇ, ਲਾ ਕੇ ਆਏ ਆ, ਤੇ ਵਾਪਸ ਜਾ ਕੇ ਕਿੱਦਾਂ ਟਿਕ ਜਾਣਗੇ ਉੱਥੇ? reverse migration is meant for people who have huge backup. ਜੇ ਕੋਈ ਆਮ ਇਨਸਾਨ ਨੂੰ ਪੁੱਛੇ ਕਿ ਤੁਸੀਂ ਇੱਕ ਇੰਡੀਆ ਕੈਨੇਡਾ ਦੀ ਟਿਕਟ ਖਰਚ ਕੇ ਹੁਣ ਵਾਪਸ ਚਲੇ ਜਾਓ, ਉਹ ਕਹਿੰਦੇ ਕਿ ਪਹਿਲਾਂ ਇਹ ਕਮਾ ਲਈਏ ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ ਕਰਾਂਗੇ। ਹਾਂ, ਫਿਰ ਉਹ So ਸਾਈਕਲ ਇੱਕ ਵਾਰੀ ਸ਼ੁਰੂ ਹੋ ਗਿਆ, then you can never go back. there is actually no going back, but ਮੈਂ ਕਿਸੇ ਨੂੰ I'm so sorry, ਮੈਂ ਕਿਸੇ ਨੂੰ discourage ਨਹੀਂ ਕਰਾਂਗੀ ਇਸ ਚੀਜ਼ ਨੂੰ ਲੈ ਕੇ ਕਿ ਜੀ ਤੁਸੀਂ ਅਗਰ if you have plans to reverse migrate, definitely we can keeping that in mind, ਤੁਸੀਂ ਇਹ ਸੋਚ ਕੇ ਚੱਲੋ ਕਿ ਅੱਗੇ ਜਾ ਕੇ ਫਿਊਚਰ ਦੇ ਵਿੱਚ ਤੁਹਾਡੇ ਕੀ ਪਲਾਨਸ ਹੈਗੇ ਨੇ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਰਿਵਰਸ ਮਾਈਗ੍ਰੇਸ਼ਨ ਦੇ ਵਿੱਚ ਜਿੰਨੇ ਮੈਂ ਅਕਸਰ ਮੈਂ ਇਹ ਚੀਜ਼ ਕਹਿੰਦੀ ਹੁੰਦੀ ਹਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ, ਜਦੋਂ ਤੁਸੀਂ ਇੱਥੇ $2,000 ਬਣਾ ਰਹੇ ਹੋ, even working at Tim Hortons, you are making closer to 120,000 INR, if I'm not wrong, given the current conversion, right? ਤੇ ਜੇ ਹੁਣ ਤੁਸੀਂ ਉੱਥੇ ਇੱਕ ਹਾਈਲੀ ਪੇਡ ਜੌਬ ਦੀ ਗੱਲ ਕਰੋਗੇ, ਹਾਈਲੀ ਪੇਡ ਜੌਬਸ ਵੀ ਉੱਥੇ ਬਹੁਤ ਅੱਛੀ ਕੁਆਲੀਫਿਕੇਸ਼ਨ ਦੇ ਨਾਲ ਮਿਲਣਗੀਆਂ। +2 ਤੋਂ ਬਾਅਦ ਮੇਰੇ ਖਿਆਲ 2 ਸਾਲ ਦੀ ਪੜ੍ਹਾਈ ਕਰਕੇ ਇੰਡੀਆ ਦੇ ਵਿੱਚ ਵੀ ਤੁਹਾਡਾ ਕੋਈ ਫਿਊਚਰ ਇੰਨਾ ਸਟਰੋਂਗ ਹੈ ਨਹੀਂ, ਜੋ ਐਜ਼ ਪਰ ਮਾਈ ਅੰਡਰਸਟੈਂਡਿੰਗ ਔਰ ਐਜ਼ ਪਰ ਵਟ ਆਈ ਹੈਵ ਸੀਨ ਇਨ ਦ ਮਾਰਕੀਟ। ਜੀ ਤੇ ਉਹ ਤਾਂ ਫਿਰ ਉਹੀ ਗੱਲ ਹੈ ਕਿ ਜਿਹਦੇ ਲਈ ਜਿੱਥੇ ਜੋ ਬੈਸਟ ਹੋ ਗਿਆ ਉਹਦੇ ਲਈ ਉਹੀ ਗੁੱਡ ਹੈ। ਸੋ ਜੇ ਕਿਸੇ ਨੂੰ ਇਹ ਚੀਜ਼ਾਂ ਸੂਟੇਬਲ ਨਹੀਂ ਲੱਗ ਰਹੀਆਂ, ਕਿਉਂਕਿ ਯੂ ਨੋ ਵਟ ਵੀ ਹੈਵ ਟੂ ਸਟਰਗਲ। ਹੁਣ ਕਈਆਂ ਤੋਂ ਮੈਂ ਸੁਣਦੀ ਹਾਂ, ਉਹ ਕਹਿੰਦੇ ਜੀ ਰਿਵਰਸ ਮਾਈਗ੍ਰੇਸ਼ਨ ਅਸੀਂ ਇਸ ਕਰਕੇ ਕਰਨਾ ਚਾਹੁੰਦੇ ਹਾਂ ਬਿਕਾਜ਼ ਇੱਥੇ ਹਰ ਕੰਮ ਹੱਥ ਹੀ ਕਰਨਾ ਪੈ ਰਿਹਾ, ਯੂ ਨੋ ਸਵੀਪ ਮੌਪ ਐਵਰੀਥਿੰਗ, ਐਂਡ they're qualified professionals, like people who were working for good companies back home, and they're like, and ਕਿਸੇ ਨੂੰ homesickness feel ਹੋ ਰਹੀ ਹੈ, but those are the people who have, you know, skills in their hand. ਉਹਨਾਂ ਕੋਲ ਇਦਾਂ ਦੇ ਸਕਿੱਲ ਹੈਗੇ ਨੇ ਕਿ ਉਹ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾਣਗੇ, they can do very well in their lives. ਹੁਣ ਕੋਈ ਇੰਡੀਆ ਤੋਂ +2 ਤੋਂ ਬਾਅਦ ਇੱਥੇ 2 ਸਾਲ ਦੀ ਪੜ੍ਹਾਈ ਕਰਕੇ ਅਗਰ ਇਹ ਸੋਚੇਗਾ ਕਿ ਓਕੇ ਅਸੀਂ ਰਿਵਰਸ ਮਾਈਗ੍ਰੇਟ ਕਰਨਾ ਐਂਡ ਵੀ ਵਿਲ ਡੂ ਵੰਡਰਸ ਇਨ ਦ ਵਰਲਡ, ਗੁੱਡ ਲੱਕ, ਬਟ ਸਕਿੱਲਸ ਇਨਹੈਂਸ ਤੁਹਾਨੂੰ ਫਿਰ ਉੱਥੇ ਵੀ ਕਰਨੇ ਪੈਣਗੇ। ਮੈਨੂੰ ਇਦਾਂ ਲੱਗਦਾ ਹੈ ਕਿ ਕੁਛ ਕੁ ਹੈਗੇ ਆ ਬੰਦੇ ਜਿਹੜੇ ਕਿ ਫਜ਼ੂਲ 'ਚ ਇਹ ਨੈਗੇਟਿਵਿਟੀ ਨੂੰ ਫੈਲਾਉਣ 'ਚ ਲੱਗੇ ਹੋਏ ਆ। ਉਹ ਇੱਕ ਬੰਦਾ ਜਾਂਦਾ ਕਿਉਂਕਿ ਅਸੀਂ ਨੈਗੇਟਿਵਿਟੀ ਨੂੰ ਇੰਨਾ ਪਸੰਦ ਕਰਦੇ ਹਾਂ, ਉਹ ਵੀਡੀਓ ਜਿਹੜੀ ਆ ਉਹ ਆਟੋਮੈਟਿਕਲੀ ਜਿਹੜੀ ਆ ਉਹ ਵਾਇਰਲ ਹੋਣੀ ਸ਼ੁਰੂ ਹੋ ਜਾਂਦੀ। ਉਹ ਹੁੰਦੇ 2-4 ਹੀ ਨੇ, ਪਰ ਉਹ ਲੱਗਦਾ ਹੈ ਕਿ ਪਤਾ ਨਹੀਂ ਹਰ ਦੂਜਾ ਬੰਦਾ ਜਿਹੜਾ ਨਾ ਵਾਪਸ ਜਾ ਰਿਹਾ। ਮੈਂ ਹੁਣ ਸੋਚਦਾ ਕਿ ਸਵੇਰੇ ਪੀਅਰਸਨ 'ਤੇ ਜਾ ਕੇ ਬਹਿ ਜਾਵਾਂ, ਦੇਖਾਂ ਕਿੰਨੇ ਲੋਕ ਰਿਵਰਸ ਮਾਈਗ੍ਰੇਟ ਕਰ ਰਹੇ ਤੇ ਕਿੰਨੇ ਅੰਦਰ ਨੂੰ ਆ ਰਹੇ। ਮਿਸਟਰ ਪਾਲ ਜੀ, ਅੱਜ ਦਾ ਟ੍ਰੈਂਡ ਹੈਗਾ ਸੋਸ਼ਲ ਮੀਡੀਆ ਦਾ, ਤੇ ਸੋਸ਼ਲ ਮੀਡੀਆ ਹਮੇਸ਼ਾ ਨੈਗੇਟਿਵਿਟੀ ਨੂੰ ਕਿਤੇ ਨਾ ਕਿਤੇ, ਮੈਂ ਇਹ ਨਹੀਂ ਕਹਿ ਰਹੀ ਕਿ ਐਵਰੀ ਬੜੀ or has done that, but most of the TikTokers ਜਾਂ ਮੈਂ ਜੋ ਵੀ ਦੇਖ ਰਹੀ ਹਾਂ ਸੋਸ਼ਲ ਮੀਡੀਆ ਇਨਫਲੂਐਂਸਰਸ ਨੇ, ਉਹ ਕਿਤੇ ਨਾ ਕਿਤੇ
ਕੁਛ ਇਹੋ ਜਿਹਾ ਕੰਟੈਂਟ ਮਾਰਕੀਟ 'ਚ ਲਿਆਉਣ ਦੀ ਕੋਸ਼ਿਸ਼ ਕਰਨਗੇ ਕਿ ਜਿਹਦੇ ਨਾਲ ਉਹਨਾਂ ਨੂੰ ਜਾਂ ਉਹਨਾਂ ਦੇ ਵਿਊਅਰਸ ਵਧਣ ਜਾਂ ਉਹਨਾਂ ਦੀਆਂ ਲਾਈਕਸ ਐਂਡ ਯੈਸ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਐਜ ਮਿਲੇ। ਸੋ ਉਹ ਐਜ ਲੈਣ ਲਈ ਕੋਈ ਵੀ ਕੰਟੈਂਟ ਤਿਆਰ ਕਰ ਦਿਓ। ਤੁਸੀਂ ਕਹਿ ਦਿਓ ਕੱਲ ਨੂੰ ਸੁਨਾਮੀ ਆਉਣੀ ਹੈ, ਇੱਕ ਐਗਜ਼ਾਮਪਲ ਹੈ, ਆਮ ਜਸਟ ਕੋਟਿੰਗ ਐਨ ਐਗਜ਼ਾਮਪਲ, ਯਾ ਤੇ ਆਬਵੀਅਸ ਆ ਵੀਡੀਓ ਜ਼ਿਆਦਾ ਵਾਇਰਲ ਹੋਏਗੀ ਕਿਉਂਕਿ ਉਹ ਬੇਸਲੈਸ ਆ, ਗਰਾਊਂਡਲੈਸ ਆ। ਹੁਣ ਬਿਲਕੁਲ ਸਹੀ ਗੱਲ ਬਹੁਤੇ ਮੇਰੇ ਵਰਗੇ ਜਿਹੜੇ ਫੇਸਬੁੱਕ ਵਿਦ ਕੀ ਕਹਿੰਦੇ ਹੁੰਦੇ ਵਿਗਿਆਨੀ ਜਾਂ ਆਈ ਡੋਨਟ ਨੋ ਵਾਟਸ ਅ ਪਾਰਟਿਕੂਲਰ ਵਰਡ ਐਂਡ ਐਨੀਬਡੀ who believe in social media university would start discussing about it, ਔਰ ਡਿਸਕਸ਼ਨ ਚੋਂ ਹੀ ਤੁਹਾਨੂੰ ਹਵਾ ਮਿਲ ਜਾਣੀ ਹੈ ਕਿ ਦੇਖੋ ਸੋ ਐਂਡ ਸੋ ਟਿਕਟੋਕਰ ਜਾਂ ਇਨਫਲੂਐਂਸਰ ਨੇ ਐਵੇਂ ਕਿਹਾ। ਹੁਣ ਦੋ ਮੇਰੇ ਵਰਗੇ ਉਹਨੂੰ ਗਾਲਾਂ ਵੀ ਕੱਢਣਗੇ, ਦੋ ਉਹਨੂੰ ਚੰਗਾ ਵੀ ਕਹਿਣਗੇ। ਬਸ ਏਦਾਂ ਕਰਦੇ ਕਰਾਉਂਦੇ ਜੀ ਤੁਹਾਨੂੰ ਅੱਛਾ ਤੁਹਾਨੂੰ ਵਿਊਜ਼ ਮਿਲ ਮੈਨੂੰ ਗਏ। ਲੱਗਦਾ ਉਹੀ ਗੱਲ ਹੈ ਕਿ ਐਡੀ ਰਿਵਰਸ ਮਾਈਗ੍ਰੇਸ਼ਨ ਹੋ ਨਹੀਂ ਰਹੀ ਜਿੰਨੀ ਕਿ ਸਾਨੂੰ ਲੱਗਦੀ ਹੈ ਇੱਕ ਦੋ ਖਬਰਾਂ ਸੁਣ ਕੇ, ਕਿਉਂਕਿ ਮੀਡੀਆ ਜਿਹੜਾ ਨਾ ਨੈਗੇਟਿਵ ਨਿਊਜ਼ 'ਤੇ ਜ਼ਿਆਦਾ ਸਟਰੋਂਗ ਚੱਲਦਾ। ਤੁਸੀਂ ਸਵੇਰੇ ਟੀਵੀ ਲਾ ਕੇ ਖਬਰਾਂ ਸੁਣਨ ਲੱਗ ਜਾਓ, ਤੁਹਾਨੂੰ ਪਤਾ ਲੱਗੂਗਾ ਕਿ ਫਲਾਣੇ ਥਾਂ ਐਕਸੀਡੈਂਟ ਹੋ ਗਿਆ, ਉਹਨੂੰ ਸ਼ੂਟ ਕਰਦਾ। ਕੋਈ ਚੱਜ ਦੀ ਖਬਰ ਹੁੰਦੀ ਹੀ ਨਹੀਂ ਉੱਥੇ ਕਿਸੇ ਨਿਊਜ਼ ਚੈਨਲ ਦੇ ਉੱਤੇ। ਬਟ ਦਿਸ ਇਜ਼ ਵੇਅਰ ਵੀ ਆਲ ਬੇਸਿਕਲੀ ਗੈਟ ਸਟਕ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਆਪਣਾ ਗੁਰਲੀਨ ਜੀ। ਅਤੇ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੀ ਪਿੱਛੇ ਜੇ ਮੇਰੇ ਕਿਸੇ ਰੈਫਰਲ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਤੁਹਾਡੀ ਬਹੁਤ ਤਾਰੀਫ ਕੀਤੀ ਹੈ। Thank you so much, and let me ਮੈਨੂੰ ਵੀ ਕੋਈ LinkedIn ਦਾ ਮੈਸੇਜ ਆਇਆ and particularly I was so surprised. So ਮੈਨੂੰ ਇੱਕ ਮੈਸੇਜ ਆਇਆ and because when you get a request usually ਕੋਈ ਮੈਸੇਜ ਕਈ ਵਾਰੀ personal messages ਵੀ ਭੇਜ ਦਿੰਦੇ ਨੇ। So don't want to specify a name, and he was like, thank you so much for sharing your views on PC24 RATV, and I was ਕਿਆ like, ਬਾਤ ਹੈ, ਦੈਟ ਇਜ਼ ਫਿਨੋਮੀਨਲ ਜੀ। ਉਹ ਤਾਂ ਮੈਂ ਕਿਹਾ ਵੱਟ ਨਿਕਲ ਗਏ। ਸਰਬਜੀਤ ਗੁਰਲੀਨ ਜੀ ਲੱਗਦਾ ਫਰੀਜ਼ ਹੋ ਗਏ ਆ ਗੱਲ ਕਰਕੇ, ਕਿਸੇ ਨੂੰ ਸਾਡੀ ਗੱਲ ਪਸੰਦ ਨਹੀਂ ਆਈ। ਗੁਰਲੀਨ ਜੀ ਤੁਸੀਂ ਹਲੇ ਇੱਥੇ ਹੋਗੇ, ਚਲੇ ਗਏ? ਲੁਕਸ ਲਾਈਕ ਹਰ ਕੈਮਰਾ ਫਰੋਜ਼। ਤੋ ਬੜੀ ਖੁਸ਼ੀ ਦੀ ਗੱਲ ਹੈ ਗੁਰਲੀਨ ਜੀ, ਇਫ ਦੈਟ ਹੈਪਨ ਵੀ ਆਰ ਸਟਿਲ ਵੇਟਿੰਗ ਫॉर ਯੂਰ ਵੀਡੀਓ ਟੂ ਮੂਵ। ਮੈਨੂੰ ਲੱਗਦਾ ਕਿ ਤੁਸੀਂ ਡਿਸਕਨੈਕਟ ਹੋ ਗਏ ਜੀ, ਬਿਲਕੁਲ ਤੁਹਾਡੀ ਜਿਹੜੀ ਲਾਈਨ ਡਿਸਕਨੈਕਟ ਹੋ ਗਈ। ਸਾਡਾ ਇਸ ਵਕਤ ਜਿਹੜਾ ਟਾਈਮ ਵੀ ਜਿਹੜਾ ਤਕਰੀਬਨ ਪੂਰਾ ਹੋ ਗਿਆ। ਅਸੀਂ ਤੁਹਾਡੇ ਤੋਂ ਆਗਿਆ ਲੈਣੀ ਚਾਹਾਂਗੇ। ਜਾਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਜਿਹੜੇ ਦਰਸ਼ਕ ਹੈਗੇ ਆ ਜਿਨ੍ਹਾਂ ਦੇ ਘਰ ਕੋਈ ਇਸ ਵਕਤ ਕੋਈ ਟ੍ਰੈਜਡੀ ਹੋਈ ਹੈ, ਪਰਿਵਾਰ ਦਾ ਕੋਈ ਜੀਅ ਵਿਛੜ ਗਿਆ, ਅਸੀਂ ਉਹਨਾਂ ਸਾਰਿਆਂ ਦੇ ਨਾਲ ਆਪਣੀ ਹਮਦਰਦੀ ਜ਼ਾਹਰ ਕਰਦੇ ਹਾਂ ਜੀ। ਅਸੀਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਤੁਹਾਨੂੰ ਸਬਰ ਦੇਵੇ ਕਿ ਤੁਸੀਂ ਇਸ ਸਦਮੇ 'ਚੋਂ ਬਾਹਰ ਨਿਕਲੋ। ਗੁਰਲੀਨ ਜੀ ਵਾਪਸ ਆ ਗਏ। ਅਸੀਂ ਇੱਕ ਸਕਿੰਟ ਗੁਰਲੀਨ ਜੀ ਫਿਰ ਲੈ ਕੇ ਆਉਂਦੇ ਹਾਂ। ਤੁਹਾਡੀ ਤਾਰੀਫ ਕਰ ਰਹੇ ਸੀ ਤੇ ਤਾਰੀਫ ਸਾਨੂੰ ਬੜੀ ਚੰਗੀ ਲੱਗਦੀ ਹੈ। for some reason there is some connection error, I had to rejoin, but yeah, anyways, I Mr. saw that. Palchimaji, so there was a good news. Sorry, I was just sharing somebody's comment on LinkedIn, and thank you so much viewers ਤੁਸੀਂ ਮੇਰੀ ਦਿੱਤੀ ਹੋਈ maybe this information is just generic, but ਫਿਰ ਵੀ ਤੁਸੀਂ PC24 RETV ਦੇ through, ਕਿਉਂਕਿ ਇਹ ਸਾਰੇ ਚੈਨਲ ਦੇ ਥਰੂ ਹੀ ਤੁਸੀਂ ਇਹ ਯੂ ਆਰ ਏਬਲ ਟੂ ਵਿਊ ਐਂਡ get the info. I would personally like to thank you, Mr. Paul Chima, the whole team, and thank you so much, audience, for giving weightage to my opinion. Thank you so much. ਫੈਂਟੈਸਟਿਕ। ਤੁਸੀਂ ਵਾਕਈ ਬਹੁਤ ਚੰਗਾ ਬੋਲਦੇ ਹੋ, ਤੁਹਾਡੀ ਥਾਟ ਪ੍ਰੋਸੈਸ ਬੜੀ ਕਲੀਅਰ ਹੈ। ਸਾਨੂੰ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਟ ਕੀ ਕਰੀਏ, ਸਾਡੇ ਕੋਲ ਟਾਈਮ ਇੰਨਾ ਕੁ ਹੈ। ਮੈਂ ਤਾਂ ਚਾਹਾਂਗੇ ਸਾਡਾ ਪ੍ਰੋਗਰਾਮ ਲਗਾਤਾਰ ਚੱਲਦਾ ਰਹੇ, ਤੁਹਾਨੂੰ ਅਸੀਂ ਇੱਥੋਂ ਉੱਠ ਨਾ ਦੇਈਏ। ਆਗਿਆ ਲੈਣੀ ਚਾਹਾਂਗੇ ਗੁਰਲੀਨ ਜੀ। ਬਹੁਤ ਬਹੁਤ ਸ਼ੁਕਰੀਆ। ਗੁਰਲੀਨ ਜੀ ਨੂੰ ਕਾਲ ਕਰ ਲਿਓ 647 465 8894 6474658894 fourwayImmigration.com. Thank you ਜੀ। Good day to you. Thank you so much, Mr. Paul Chima ji. Thank you. ਤੋ ਸਾਨੂੰ ਇੱਕਦਮ ਆਪਣੀ ਥਾਟ ਰੋਕਣੀ ਪਈ। ਅਸੀਂ ਫਿਰ ਵਾਪਸ ਉਹ ਥਾਟ 'ਤੇ ਆਵਾਂਗੇ ਜੀ ਕਿ ਜਿਹਨਾਂ ਪਰਿਵਾਰਾਂ ਦੇ ਵਿੱਚ ਅੱਜ ਕੋਈ ਦੁਰਘਟਨਾ ਹੋਈ ਹੈ ਜਾਂ ਕੋਈ ਪਰਿਵਾਰ ਦਾ ਜੀਅ ਉਹਨਾਂ ਨੂੰ ਛੱਡ ਕੇ ਉਸ ਅਕਾਲ ਪੁਰਖ ਦੀ ਜਰਨੀ ਲੱਗ ਗਿਆ, ਅਸੀਂ ਉਹਨਾਂ ਨਾਲ ਆਪਣੀਆਂ ਕੰਡੋਲੈਂਸਿਸ ਸ਼ੇਅਰ ਕਰਦੇ ਹਾਂ। ਤੁਹਾਡੇ ਦੁੱਖ 'ਚ ਪੂਰੇ ਸ਼ਰੀਕ ਹਾਂ ਜੀ। ਅਸੀਂ ਅਰਦਾਸ ਕਰਾਂਗੇ ਕਿ ਪਰਮਾਤਮਾ ਵਿਛੜੀ ਨੂੰ ਆਪਣੇ ਚਰਨੀ ਨਿਵਾਸ ਬਖਸ਼ੇ ਅਤੇ ਤੁਹਾਨੂੰ ਇਸ ਦੁੱਖ ਦੀ ਘੜੀ 'ਚੋਂ ਹੌਸਲਾ ਦੇ ਕੇ ਬਾਹਰ ਕੱਢੇ। ਅਸੀਂ ਕੱਲ੍ਹ ਤੁਹਾਨੂੰ ਫਿਰ ਮਿਲਾਂਗੇ। ਕੱਲ੍ਹ ਸ਼ਾਇਦ ਨਹੀਂ ਮਿਲਾਂਗੇ, ਇੱਕ ਦਿਨ ਛੱਡ ਕੇ ਮਿਲਾਂਗੇ, ਪਰ ਸਾਡਾ ਪ੍ਰੋਗਰਾਮ ਤੁਸੀਂ ਦੇਖਦੇ ਰਹੋ। ਇਹ ਐਪੀਸੋਡ ਬਾਰ-ਬਾਰ ਤੁਹਾਡੇ ਅੱਗੇ ਫਲੈਸ਼ ਹੁੰਦੇ ਰਹਿਣੇ। ਤੁਹਾਡਾ ਪਿਆਰ ਸਾਨੂੰ ਇੱਦਾਂ ਮਿਲਦਾ ਰਿਹਾ ਅਤੇ ਅਸੀਂ ਜ਼ਰੂਰ ਬਹੁਤ ਤਰੱਕੀ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।